वाहिगुरु साहिब जी श्री नानक अंगद गुरु अमरदास पदबंद रामदास अर्जन गुरु बार श्री हर गोविंद हर राय हर कृष्ण गौर तेग बहादुर चंद दसवें गोविंद सिंह गुरु नमो चरण अरविंद जिस मह अमृत ज्ञान है माणक भगत वैराग श्री गुरु ग्रंथ साहिब उद्धत बंदों कर अनुराग श्री गुरु शब्द कमाए संतन को बंदना सिर चरणन पर तार एकंकारा सतगुरु ते प्रसाद सच होए वाहे गुरु जी की फतेह विघ्न विनाशन सोए वाहे गुरु जी की फतेह विघ्न विनाश सतनाम श्री वाहे गुरु साहिब जी दोहरा कीर्तपुर की नर सब मिलियान समुदाय मिल मिल रोदत शब्द को ऊचे रौर उठाए कीर्तपुर की नार सब वाहिगुरु जी का खालसा वाहिगुरु जी की फतेह पतत पावन भगत वश कृपा निधान जुग जुग अटल तन तन आदि श्री गुरु ग्रंथ साहिब महाराज जी दी परम पवित्र सत संगत हजूरी दे अंदर तन तन श्री गुरु तेग बहादुर साहिब महाराज जी दे परम पवित्र तप स्थान गुरुद्वारा श्री भोरा साहिब जी विखे पिछले पैर दे सजे दीवाना विच हाजरियां पर रहे गुरु प्यारी खालसा साध संगत जी सतगुरां दी बख्शिश होई है जो हर जस सरवण करन दा हाजरियां भरन दा आपां नूं सुभाग समां प्राप्त होया है। चल रही लड़ी वार गुरु त्याग दी कथा विचार दे विच आप जी ने प्रसंग सरवण कीते ने। गुरु हरगोबिंद साहिब महाराज ने जदों गऊ जिउंदी करने करके बाबा गुरदित्ता जी नूं ताड़ना कीती है सतगुरां ने कहा कि जिहड़े सतपुरख हुंदे ने उह विपता सहार लैंदे पर करामात नहीं विखाउंदे हुण साडे शरीर दे विच रहिंदे आ तुहानूं की लोड़ सी करामात विखाउण दी इक म्यान च देवे दो शमशीरां नहीं रहि सकदियां दो कृपानां नहीं रहि सकदियां जां तुसीं रहोगे जां असीं रहांगे इह महाराज दा हुकम होया बाबा गुरदित्ता जी ने सत करके मन लिया कि जो सतगुरु के बचन हैं अमोड़ ने यह मोड़े नहीं जा सकते। उस वेले ही महाराज ने तीन परिक्रमा करके श्री बाबा गुरदित्ता जी मत्था टेक के नगर तो बाहर चल पे ने रस्ते जाते हैं किसी नाल बोलते नहीं नीवी पाई है जिथे फकीर बुढ़न शाह बंदगी करता रहा उसे नेड़े पहाड़ के उत्ते पहुँच गए साफ सुथरी जी थां वेख के हाथ में पकड़ी हुई निम की सीढ़ी जी है सोटी गड़ दी काया कट्ठा करके आसन विछाया जो चादरा सी उत्ते दोहरा करके विछा दिता कुछ समा चौंकड़ा मार के बंदगी करते रहे श्री गुरदत्ता जी फिर भाणा वरताउण वास्ते विराजमान हो गए ने चेहरा चादरे दे नाल ढक लिया है अपना शरीर ते महाराज साहिब की बाणी पढ़द सतगुरां का ध्यान धारद सहजे ही
अपनी योग मर्यादा के अनुसार अपनी विद्या के नाल अपने शरीर के विचों बाबा गुरदित्ता जी ने प्राण खिंच ले, सूरज किरण मिले, जल का जल हुआ, राम ज्योति ज्योत रली, संपूर्ण थिया राम दे मां वाकां दे अनुसार जोत गुर चरणां दे विच लीन कर लई। इधर सेवादार जदों वेख रहे ने भी श्री गुरदित्ता जी किधरे नजरी नहीं आ रहे, पुछदियां पछाउंदियां वी पहाड़ ते पहुँच गए। जदों आ के वेख्या भी श्री गुरदित्ता जी तां पुंजे लंमे पए है, नेड़े गए पता लगा भी ये तां प्राण त्याग गए है। सिख दौड़िया गया गुरु हरगोबिंद साहिब जी दे कोल, महाराज को जाके उच्ची पुकार करके रोन लग पिया। सतगुरु कहिंदे सिखा की होया, क्यों वराग करना है? कहिंदा महाराज श्री बाबा गुरदित्ता जी बार पहाड़ दे उत्ते ने पोए लम्मे पए ने, प्राण नहीं विच है के। महाराज गुरु हरगोबिंद साहिब सच्चे पातशाह उस वेले तुरंत ही तुरे, दिन सतगुरु हरगोबिंद साहिब दे नाल होर सुरबीर योधे सिख भी उस पासे नूं जा रहे। कहिंदे दस कित्थे श्री गुरदित्ता जी ने शरीर छड्डिया है? महाराज दे महलां विच खबर गई है, मातावां ने वराग कीता, सारे नगर विच पता लग गया, एक तों एक अगे तों अगे सब वैराग करदे, जिथे कोई काम कर रहा सी उत्थे ही छड के शुद्ध बुद्ध भुल गई है। सब उच्ची पहाड़ी वल नूं दौड़े ने, गुरु हरगोबिंद साहिब पहुँचे, सतगुरां ने वेख के वैराग कीता, हे पुत्तर अकाल चलाना कर गए हो सानूं छड के, सिख संगतां वैराग कर रही ने, मातावां श्री माता नानकी जी माता मरवाही जी पहुँच गए वो भी बहुत वैराग कर रहे ने, हे पुत्र तू ये जवानी की उम्र में सानू छड के चला गया है, तेरा चेहरा बड़ा खुश अदे हमेशा फुलां वांग खिड़िया ही देखते सां, कोई दुख संकट तो है नहीं सी, पर एक ही भाणा व्रत आया। इवें बहुत संगत वैराग में आई, महाराज ने कीर्तन आरंभ करवा दिता, बाबा गुरदित्ता जी दे नेड़े कुछ समा कीर्तन होया, अंगीठा तैयार करके चंदन की चिखा दे उते शरीर रखिया। श्री हर राय साहब उन्होंने अपने पिता बाबा गुरदित्ता जी दे अंगीठे नूं अगन दिती है, संस्कार करन तों बाद फिर कड़ा प्रसाद की देख बना के उत्थे कीर्तन हुंदा रहा, सारिआं नूं धीरज दे के कड़ा प्रसाद की देख वरताई, ते फिर वापस महाराज अपने महलां दे विच संगत दे समेत आए ने। माइयां बीबियां वैराग करदियां आ रहियां हन। इस समय बाबा गुरदित्ता जी दे वड्डे साहिबजादे बाबा धीर मल भी नहीं पहुँच सके, अदे उन्हां दे घरों माता निहाल कौर अनंती जी वह भी नहीं पहुँच सके दूर होने करके, इतों तीकर आप जी ने प्रसंग श्रवण किए ने, जिमें होर दूरों नेड़ों सब संबंधियों नूं इस बारे पता लगता तो महाराज के कोल आते ने वैराग करते ने। जिमें गुरु हरगोबिंद साहिब सच्चे पातशाह सब नूं परम पवित्र उपदेश बख्शिश करके निहाल करते ने, ये पावन कथा आपां श्रवण करांगे साहिबां दे इतिहास विचों। आओ गुरु हरगोबिंद साहिब श्री बाबा गुरदित्ता गुरु तेग बहादुर साहिब दे चरण कमलों का ध्यान धारीए, रसना करो पवित्र सारी ही संगत, आखो सतनाम श्री वाहे गुरु साहिब जी, सतनाम श्री वाहे गुरु साहिब जी। दोहरा कीर्तपुर की नार सब, जदों बाबा गुरदित्ता जी का संस्कार हो गया, कीर्तन हो रहा सी, दीवान सजिया है, गुरु हरगोबिंद साहिब ने फिर बहुत वार बख्शे, कहिंदे भी ये जिथे छोटी गड्डी है ना बाबा गुरदित्ता जी ने, इत्थे वड्डा निम दा ब्रिश बनेगा, इस दरख्त दे जिहड़ा आ के दर्शन करू उहनूं श्री गुरदित्ता जी दे दर्शनां दा फल मिलूगा, कड़ा प्रसाद की देख जिहड़ा लै के आऊगा उहदियां मनोकामना पूरियां होणगियां। मीह आवे नेरी आवे श्री गुरदित्ता जी दे अस्थान ते कड़ा प्रसाद की देख नित होवेगी, मनोकामनावां पूर्ण करन वास्ते देशां प्रदेशां तों सिख संगत चल के आया करेगी। ये अस्थान के दर्शन करन दा यात्रा करन दा बड़ा भारी पुन प्रगट होवेगा। एवें बेअंती गुरु हरगोबिंद साहिब जी ने
वर बख्शे बाबा गुरदित्ता जी के अस्थान में। फिर जो नगर में आए तो माइया वैराग कर रही ने समूह कीरतपुर साहब दिया इस्त्रियां मिल करके समुदाय सारिया आपो अपना घर छड के ते श्री माता नानकी जी मरवाही नु आन करके मिलिया मिल मिल रोदत शब्द को मिल मिल के फिर सुभावक की वैराग आ ही जाता है। बाबा गुरदित्ता जी का प्रेम ही बहुत सी सब संगता न जो भी माई भाई आंदा है आंदे ही एक और वैराग विच रोन लग पैंदा है। उठाए कई तो बहुत उची उची आवाज कढ के दुख मनाउंदे हन गुरदित्ता जी नूं चेते करके। चौपाई पुरजन सगरे गुर ढिगिआ श्री कीरतपुर साहब नगर दे समूह निवासी चल के माइया महाराज साहब दे महलां दे कोल ते सब जो भाई ने पुरश ने उह गुरु हरगोबिंद साहब जी दे कोल पहुंचे हन। बैठे सभा बुलंद लगाए महाराज बैठे ने बहुत वड्डा दीवान सज गया बहुत संगत एकत्र हो गई है। अचरज भयो अचानक एह बस यही सब हैरान ने भी अचरज ही बात हुई है एकदम ही। श्री गुरदित्ता जी नवंबर नौ सी सवेरे शिकार खेडन भी सेवक दस दे गए सन अचानक ही सारी खेड वरत गई है। मैं जानी मैं तन तज दे एवं गल्लां बातां करदे महाराज पता ही नहीं सी भी इदां श्री गुरदित्ता जी बिना दसे बिना किसी कारण ही शरीर त्याग देणगे। तरन बैस बहु मृदुल सुभाव जवानी की उम्र सी की उम्र सी हाला जवानी की उम्र है ते सुभाव बड़ा मिठा सी जिस उम्र पता नहीं है लियाकत का वह सारे गुण बाबा गुरदित्ता जी दे सन ये भी पच्ची साल की उम्र ही सियाणिया वागू बचन करते सन प्यार दे सबन दुख दाए नकाओ ते फिर एदा ही सारिया के मुख चो आवाज आ रही है भी बाबा गुरदित्ता जी दे करके हर एक सुख ही मिलया है ना करके कोई दुखी नहीं होया जिन्हों ही श्री गुरदित्ता जी के दर्शन होए संगत हुई बचन होए वो सुखी होए हन। सादरपुर महलोक बसाए हाँ बड़े सत्कार नाल वेखो सारियां नूं लिया के श्री गुरदित्ता जी ने कीरतपुर नगर दे विच लोकां नूं वसाया आप नाल अलग अलग के घर बनवा के दिते दूरों दूरों लिया के इत कारोबार चलवाए सारा कुछ तो गुरदित्ता जी ने किया है। बूझत कुशल सदा अपनाए फिर नगर दे कहिंदे ने महाराज फिर कला सानू वसाया ही नहीं जदों भी किते कोई लोड़ होंदी श्री गुरदित्ता जी हर तरह की कुशल मंगलता साड़ी पुछदे रहिंदे भी कोई कमी तो नहीं किसी वस्तु की लोड़ नहीं ते अपने कोलों फिर सानू दवा देंदे जे किसी दे कोल किसी वस्तु की रस बस की घाट होंगी तो उदार जाचे जिम कोई हाँ बड़े उदार चित बड़े खुल दिले सन बाबा गुरदित्ता जी भी जेड़ा भी कोई आके जो भी कोई वस्तु मंगदा है हटकर शोष न गमने सोई खाली नहीं सी कहिंदे गुरदित्ता जी ने जान दिता वह घर वास्ते कोई भी मदद चाहिए उस वेले देंदे ये नहीं भी कई तरह जिमें साडे अजकल एवं रिवाज आ भी जे किसी गुरसिख नूं घरे मदद की लोड़ होवे तां जिन्हां दे को ताकत वो कह दिंदे आ भी असीं घरां च की कर सकदे साडा ते गुरु घर नाल संबंध है पर नहीं महाराज साहब दे वेले भी मर्यादा ऐसी भी जे कोई गृहस्थी कोई लोड़वंद आ के मदद मंगदा गुरु घर च उहनूं मदद मिलदी सी ते जेड़ा भी कोई आ गया बाबे गुरदित्ते दे दर तो खाली नहीं फिर गया मैं विकार मन शांत स्वरूप फिर कहते कोई विकार नहीं है ना काम क्रोध लोभ मोह हंकार कुछ भी नहीं गुस्सा करते नहीं शांत स्वरूप सन महा सुशील परसाना रूप फिर बड़े सुशील सन सुशील होंदा है भी ऐ निम्रता दे विच रहिंदे प्रेम दे विच रहिंदे हर समय फिर प्रसन्न रहिंदे खिड़े मथे मिलदे अनूप बड़े सोहणे दर्शन सन बाबा गुरदित्ता जी दे श्री करतारपुर रण ठाण साध संगत जी जदों श्री बाबा गुरदित्ता जी क्योंकि अचल बटाले व्याहुण गए तो बाबा बुढ़ा साहब जी ने गुरु नानक देव साहब जी के दर्शन किए सन तो पुछया सी महाराज ने भी गुरु नानक साहब जी का स्वरूप किहो जिहा बाबा जी तो बाबा बुढ़ा साहब जी कहिंदे महाराज श्री गुरु नानक देव साहब दे मैं दर्शन किए मैनू चेता है भी जिहो जिहा महानदरा बाबा गुरदित्ता जी का है ना इदा का ही गुरु नानक देव साहब का सी
ਵੀ ਬਾਬਾ ਗੁਰਦਿੱਤਾ ਜੀ ਦੇ ਦਰਸ਼ਨ ਕਰ ਲਓ, ਗੁਰੂ ਨਾਨਕ ਦੇਵ ਸਾਹਿਬ ਦੇ ਚਿਹਰੇ ਦੇ ਦਰਸ਼ਨ ਕਰ ਲਓ। ਇੱਕੋ ਜਿਹਾ ਹੀ ਸਰੂਪ ਸੀ ਇਹ। ਬਾਬਾ ਬੁੱਢਾ ਸਾਹਿਬ ਜੀ ਆਪ ਦੱਸਦੇ ਹੁੰਦੇ ਸਨ, ਗੁਰੂ ਹਰਗੋਬਿੰਦ ਸਾਹਿਬ ਨੂੰ ਵੀ ਦੱਸਿਆ ਵੀ ਮਹਾਰਾਜ ਸ਼੍ਰੀ ਗੁਰਦਿੱਤਾ ਜੀ ਤਾਂ ਬਿਲਕੁਲ ਗੁਰੂ ਨਾਨਕ ਦੇਵ ਸਾਹਿਬ ਵਰਗੇ ਲੱਗਦੇ ਮੈਨੂੰ, ਅਤੇ ਐਸੇ ਆਨੰਦ ਦੇ ਵਿੱਚ ਰਹਿੰਦੇ ਸਦਾ, ਹਰ ਇੱਕ ਦਾ ਭਲਾ ਲੋਚਦੇ, ਹਰ ਇੱਕ ਨੂੰ ਖੁਸ਼ ਹੋ ਕੇ ਮਿਲਦੇ। ਫਿਰ ਜਦੋਂ ਫਿਰ ਕਰਤਾਰਪੁਰ ਸਾਹਿਬ ਵਿੱਚ ਚੌਥਾ ਯੁੱਧ ਮਚਿਆ, ਅਗਰ ਸਬੰਤੇ ਹੋਏ ਰੇ ਪਹਾਨਤ, ਆਪ ਮਹਾਰਾਜ ਦੇ ਕੋਲੋਂ ਆਗਿਆ ਲੈ ਕੇ ਸਭ ਤੋਂ ਅੱਗੇ ਹੋ ਕੇ ਦੁਸ਼ਮਣਾਂ ਨੂੰ ਨਾਸ਼ ਕਰਦੇ ਰਹੇ, ਪੈਰ ਪਛਾਣ ਨਹੀਂ ਪਾਇਆ। ਫਿਰ ਯੋਧਾ ਦਿਕ ਬਾਣ ਵੱਡ ਮਾਰੇ, ਬੜੇ ਵੱਡੇ ਯੋਧੇ ਵੀ ਸਨ, ਤੀਰ ਬਹੁਤ ਚਲਾਏ, ਤੀਰ ਚਲਾ ਚਲਾ ਕੇ ਕਈ ਤੁਰਕ ਮਾਰ ਦਿੱਤੇ ਬਾਬੇ ਗੁਰਦਿੱਤੇ ਨੇ। ਹਰੇ ਅਗਾਰੀ ਸੋਨਰ ਹਾਰੇ, ਜਿਹੜਾ ਵੀ ਅੱਗੇ ਆਣ ਕੇ ਅੜਿਆ ਉਹ ਹਾਰ ਕੇ ਗਿਆ, ਜਿੱਤ ਨੀ ਕਿਸੇ ਦੀ ਹੋਈ। ਇਤਿਹਾਦਕ ਗੁਣ ਭਨੇ ਸੁਨਾਵਹਿ, ਇਤਿਹਾਦਕ ਸਾਧ ਸੰਗਤ ਜੀ ਗੁਣ ਭਨਹਿ ਸੁਨਾਵਹਿ, ਬਾਬਾ ਗੁਰਦਿੱਤਾ ਜੀ ਦੇ ਗੁਣ ਸਿੱਖ ਸੰਗਤਾਂ ਬੋਲ ਬੋਲ ਕੇ ਸੁਣਾਉਂਦੀਆਂ ਨੇ। ਸ੍ਰੀ ਸਤਿਗੁਰ ਦੇ ਧੀਰ ਬਤਾਵਹਿ, ਤੇ ਫਿਰ ਵੈਰਾਗ ਜੇ ਚ ਵੀ ਆ ਜਾਂਦੇ, ਰੋਣ ਲੱਗ ਪੈਂਦੇ ਵੀ ਹੁਣ ਉਹ ਕਿੱਥੇ ਸਰੂਪ ਦੇ ਦਰਸ਼ਨ ਹੋਣੇ, ਐਸੇ ਆਨੰਦਮਈ ਆਤਮਾ ਕਿੱਥੇ ਮਿਲਣੀ ਹੈ। ਤਾਂ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਭ ਨੂੰ ਧੀਰਜ ਦਿੰਦੇ, ਸਭ ਨੂੰ ਹੌਸਲਾ ਦਿੰਦੇ ਵੀ ਗੁਰਸਿੱਖੋ ਭਾਣੇ ਵਿੱਚ ਰਹੋ। ਹੁਕਮ ਸੱਤ ਪਰਮੇਸ਼ਰ ਕੇਰਾ, ਕਿਉਂਕਿ ਅਕਾਲ ਪੁਰਖ ਪਰਮੇਸ਼ਰ ਦਾ ਹੁਕਮ ਸੱਤ ਹੈ, ਸੱਤ ਹੋ ਕੇ ਹੀ ਰਹਿਣਾ ਹੈ, ਵਾਹਿਗੁਰੂ ਦੇ ਹੁਕਮ ਨੂੰ ਮੰਨੋ। ਹੁਣ ਸਮਰੱਥ ਦੇ ਤੇ ਸਫੇਰਾ, ਇਹੋ ਜਿਹਾ ਕਿਹੜਾ ਬਲੀ ਹੈ ਵੀ ਜਿਹੜਾ ਪਰਮੇਸ਼ਰ ਦੇ ਹੁਕਮ ਨੂੰ ਮੋੜ ਸਕਦਾ ਹੋਵੇ। ਸਭਨ ਕੇ ਸਿਰ ਭਾਵੀ ਬਲੀ, ਹਾਂ ਭਾਵੀ ਜਿਹੜੀ ਹੈ ਨਾ, ਜਿਹੜੀ ਹੋਣੀ ਹੈ ਹੋ ਕੇ ਰਹਿਣੀ ਸਾਰਿਆਂ ਦੇ ਸਿਰ ਤੇ, ਬੜੀ ਬਲੀ ਹੈ, ਇਹਨੂੰ ਪਰਮੇਸ਼ਰ ਨੇ ਬਹੁਤੀ ਤਾਕਤ ਦਿੱਤੀ ਹੈ, ਇਹਦੇ ਅੱਗੇ ਕੋਈ ਅੜ ਨਹੀਂ ਸਕਦਾ। ਸਿਰ ਧਾਰਤ ਨਿਤ ਬੁਰੀ ਕੇ ਭਲੀ, ਹਾਂ ਸਿਰ ਧਾਰਤ ਨਿਤ ਬੁਰੀ ਕੇ ਭਲੀ, ਭਾਵੇਂ ਸਾਨੂੰ ਕਿਸੇ ਨੂੰ ਬੁਰੀ ਲੱਗੇ ਭਾਵੇਂ ਭਲੀ ਲੱਗੇ, ਪਰ ਕਹਿੰਦੇ ਵੀ ਇਹ ਸਾਰਿਆਂ ਦੇ ਸਿਰ ਤੇ ਵਰਤਦੀ ਹੈ ਤੇ ਮੰਨਣਾ ਹੀ ਪੈਂਦਾ ਹੈ ਇਸ ਨੂੰ। ਭਾਣਾ ਮੰਨੇ ਹਰਕਤ ਰਹਿ, ਇਸ ਕਰਕੇ ਇਹ ਗੁਰਸਿੱਖ ਪਿਆਰਿਓ ਭਾਣਾ ਮੰਨੋ, ਪਰਮੇਸ਼ਰ ਦੇ ਭਾਣੇ ਨੂੰ ਮੰਨ ਕੇ ਸਦਾ ਉਹਦੀ ਰਜਾ ਵਿੱਚ ਰਾਜੀ ਰਹੇ, ਖੁਸ਼ ਰਹੇ। ਨਹੀਂ ਤਰਕ ਪ੍ਰਭ ਕੀ ਦਿਸ਼ਕਾ, ਹਾਂ ਭਾਵੇਂ ਕਿੱਡਾ ਵੀ ਵੱਡਾ ਕੋਈ ਆਪਣੇ ਦੁਨਿਆਵੀ ਤੌਰ ਤੇ ਘਾਟਾ ਪੈ ਜਾਵੇ, ਪਰ ਰੱਬ ਦੇ ਵੱਲ ਤਰਕ ਨਾ ਕਰੇ, ਪਰਮੇਸ਼ਰ ਤੇ ਉਂਗਲ ਨਾ ਰੱਖੇ, ਕੋਈ ਮਿਹਣਾ ਨਾ ਮਾਰੇ, ਕੋਈ ਉਪਾਲੰਬ ਨਾ ਦੇਵੇ ਮਾਲਕ ਨੂੰ। ਸੰਤਨ ਕੋ ਮਤ ਵਿਚਾਰ, ਕਿਉਂਕਿ ਜਿਹੜੇ ਸੰਤ ਹੁੰਦੇ ਆ ਉਹਨਾਂ ਦਾ ਮਤਾ ਵੀ ਇਹੀ ਹੈ, ਉਹਨਾਂ ਦੀ ਵਿਚਾਰ ਵੀ ਇਹੀ ਹੈ ਵੀ ਪਰਮੇਸ਼ਰ ਵੱਲ ਨਹੀਂ ਉਂਗਲ ਚੁੱਕਣੀ ਕਦੀ ਵੀ। ਗ੍ਰਹਿਣ ਕਰਿਓ ਨੀਕੇ ਨਿਰਧਾਰ, ਗ੍ਰਹਿਣ ਕਰਿਓ ਸੰਤਾਂ ਨੇ ਤਾਂ ਇਹ ਨਿਰਣਾ ਕਰਕੇ ਚੰਗੀ ਤਰ੍ਹਾਂ ਇਹੀ ਗੱਲ ਵੀ ਰਜਾ ਵਿੱਚ ਸਦਾ ਰਾਜੀ ਰਹਿਣਾ, ਭਾਣੇ ਨੂੰ ਸਤ ਕਰਕੇ ਮੰਨਣਾ, ਇਹੀ ਗ੍ਰਹਿਣ ਕੀਤਾ ਹੈ, ਤੁਸੀਂ ਵੀ ਮੰਨੋ ਭਾਈ ਗੁਰਸਿੱਖੋ। ਇਤਿਹਾਦਕ ਕਹਿ ਬਾਕ ਗੁਸਾਈ, ਜਗਤ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਇਸ ਤਰ੍ਹਾਂ ਬਚਨ ਕਰਕੇ ਧੀਰਜ ਦਿੰਦੇ ਨੇ ਸੰਗਤ ਦੇ ਤਾਈਂ। ਸਭ ਕੋ ਧੀਰ ਦੀਨ ਹਿਤਵਾਏ, ਸਾਰਿਆਂ ਨੂੰ ਹਿੱਤ ਦੇ ਨਾਲ ਪ੍ਰੇਮ ਕਰਕੇ, ਇਹ ਨਹੀਂ ਵੀ ਕੋਈ ਦਬਕਾ ਮਾਰਦੇ ਆ ਜਾਂ ਕੋਈ ਖਿੱਚ ਕੇ ਪੈਂਦੇ, ਨਹੀਂ ਪ੍ਰੇਮ ਨਾਲ ਸਮਝਾਉਂਦੇ ਨੇ ਸਭ ਨੂੰ, ਇਹੀ ਮਰਿਆਦਾ ਗੁਰੂ ਘਰ ਦੇ। ਕਈ ਬੜੇ ਮਰਿਆਦਾ ਨੂੰ ਮੰਨਣ ਵਾਲੇ ਉਹ ਹੀ ਖਿੱਚ ਕੇ ਪਈ ਜਾਣਗੇ ਜੇ ਕਿਸੇ ਨੂੰ ਮਰਿਆਦਾ ਦਾ ਨਹੀਂ ਪਤਾ। ਮਹਾਰਾਜ ਸਾਹਿਬ ਬੜੇ ਪ੍ਰੇਮ ਨਾਲ ਸਮਝਾਉਂਦੇ, ਨਾ ਗੁਰਸਿੱਖੋ ਇੱਦਾਂ ਨਹੀਂ ਕਰਨਾ, ਆਪਾਂ ਵਾਹਿਗੁਰੂ ਦੇ ਉਲਾਮਾ ਨਹੀਂ ਦੇਣਾ, ਕੋਈ ਬਹੁਤਾ ਇੱਦਾਂ ਕੀਰਨੇ ਨਹੀਂ ਪਾਉਣੇ, ਇੱਦਾਂ ਸਮਝਾਉਂਦੇ ਹਨ। ਅਨੰਤੇ ਪੁਰਦਾਸ ਪਠਾਏ, ਫਿਰ ਆਪਣੇ ਮਹਿਲਾਂ ਵੱਲ ਵੀ ਸੇਵਕ ਭੇਜੇ। ਉੱਚੇ ਰੋਦਤ ਸਕਲ ਉਠਾਏ, ਕਿਉਂਕਿ ਬਹੁਤ ਮਾਈਆਂ ਵੈਰਾਗ ਕਰ ਰਹੀਆਂ ਸਨ, ਉੱਚੀ ਉੱਚੀ ਰੋਂਦੀਆਂ ਨੇ, ਅਤੇ ਉਹਨਾਂ ਦੇ ਨਾਲ ਫਿਰ ਮਾਤਾ ਨਾਨਕੀ ਮਰਵਾਹੀ ਜੀ ਦਾ ਵੀ ਹੌਂਸਲਾ ਜਿਹਾ ਟੁੱਟ ਜਾਂਦਾ, ਮਾਵਾਂ ਹੀ ਸੀ। ਤੇ ਮਹਾਰਾਜ ਸਾਹਿਬ ਨੇ ਉਹਨਾਂ ਸਾਰਿਆਂ ਨੂੰ ਵਰਜਿਆ ਹਟਾਇਆ ਵੀ ਨਾ ਇੱਦਾਂ ਨਾ ਕਰੋ। ਮਾਨੋ ਹਿਤ ਕਰ ਪ੍ਰਭ ਕਾ ਭਾਣਾ, ਹਿਤ ਕਰਕੇ ਪ੍ਰੇਮ ਕਰਕੇ ਰੱਬ ਦੀ ਰਜਾ ਨੂੰ ਰਾਜੀ, ਰੱਬ ਦੀ ਰਜਾ 'ਚ ਰਾਜੀ ਰਹੋ, ਵਾਹਿਗੁਰੂ ਦਾ ਹੁਕਮ ਸੱਚਾ ਕਰਕੇ, ਵਾਹਿਗੁਰੂ ਦਾ ਹੁਕਮ ਸਾਡੇ ਭਲੇ ਦਾ ਕਰਕੇ ਮੰਨੋ। ਜਿਸ ਅਧੀਨ ਸਭ ਆਵਣ ਜਾਣਾ, ਜਿਸ ਪਰਮੇਸ਼ਰ ਦੇ ਅਧੀਨ ਹੀ ਹੈ ਸਾਰਾ ਜਗਤ, ਮਾਲਕ ਦੀ ਰਜਾ ਵਿੱਚ ਆਉਣਾ ਜਾਣਾ ਹੋਣਾ ਹੀ ਹੈ, ਜਿਵੇਂ ਗੁਰਬਾਣੀ ਦੇ ਬਚਨ ਨੇ, ਬਾਦਸ਼ਾਹ ਸ਼ਾਹ ਵਾਪਾਰੀ ਮਰਨਾ ਜੋ ਦੀਸੈ ਸੋ ਕਾਲ ਹੈ ਖਰਨਾ, ਵੀ ਜਿਹੜਾ ਵੀ ਜੰਮ ਗਿਆ ਹੈ ਸਾਰਿਆਂ ਨੇ ਸੰਸਾਰ ਤੋਂ ਚਲਿਆ ਹੀ ਜਾਣਾ ਹੈ,
ਜੋ ਵੀ ਜਗਤ ਦੇ ਵਿੱਚ ਦਿਖ ਰਿਹਾ ਹੈ ਸਭ ਨਾਸ਼ਵੰਤੀ ਹੈ। ਕੌਣ ਸਗਰੇ ਸਨ ਬੰਧਨ ਪਾਸ। ਇਸ ਤਰ੍ਹਾਂ ਫਿਰ ਜਿੰਨੇ ਵੀ ਰਿਸ਼ਤੇਦਾਰ ਸੰਬੰਧੀ ਸਨ ਮਹਾਰਾਜ ਸਾਹਿਬ ਜੀ ਦੇ ਜਾਂ ਵੱਡੇ ਸਤਿਗੁਰਾਂ ਦੀ ਅੰਸ਼ ਬੰਸ, ਉਹਨਾਂ ਸਾਰਿਆਂ ਨੂੰ ਇਹ ਗੱਲ ਦੱਸਣ ਲਈ ਵੀ ਸ੍ਰੀ ਗੁਰੂ ਦਿੱਤਾ ਜੀ ਅਕਾਲ ਚਲਾਣਾ ਕਰ ਗਏ ਨੇ, ਉਹਨਾਂ ਦੇ ਨਿਮਿਤ ਹਰ ਜਸ ਕਰਨਾ ਹੈ। ਸੁਧ ਭੇਜੀ ਤੂਰਨ ਗਨ ਦਾਸ। ਉਸ ਵੇਲੇ ਸੇਵਕਾਂ ਨੂੰ ਚਾਰ ਸਵੇਰੇ ਭੇਜ ਦਿੱਤਾ ਵੀ ਜਾਓ ਸੁਨੇਹਾ ਦਿਓ ਜਾ ਕੇ ਸਭ ਨੂੰ ਪਤਾ ਲੱਗ ਜੇ। ਧੀਰ ਮਲ ਢਿੱਗ ਪ੍ਰਥਮ ਪਠਾਇਓ। ਸਭ ਤੋਂ ਪਹਿਲਾਂ ਸ੍ਰੀ ਧੀਰ ਮਲ ਜੀ ਜੋ ਕਰਤਾਰਪੁਰ ਸਾਹਿਬ ਸਨ ਉਹਨਾਂ ਦੇ ਕੋਲ ਦਾਸ ਭੇਜਿਆ। ਬਿਰਦ ਸਾਹਿਬ ਕੇ ਸਦਨ ਪੁਚਾਇਓ। ਫਿਰ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਰਮਦਾਸ, ਉੱਥੇ ਵੀ ਖਬਰ ਭੇਜੀ ਸਾਰੀ। ਰਾਏ ਜੋਧ ਰੂਪੇ ਢਿੱਗ ਗਾਇਓ। ਤੇ ਫਿਰ ਰਾਏ ਜੋਧ ਇੱਧਰ ਮਾਲਵੇ ਤੇ ਭਾਈ ਰੂਪੇ ਦੇ ਸਾਰਿਆਂ ਨੂੰ ਸੇਵਕਾਂ ਨੇ ਜਾ ਕੇ ਦੱਸਿਆ ਵੀ ਬਾਬਾ ਗੁਰਦਿੱਤਾ ਜੀ ਅਕਾਲ ਚਲਾਣਾ ਕਰ ਗਏ ਨੇ। ਆਦ ਬਟਾਲੇ ਕਹਿ ਕਰ ਦਇਓ। ਤੇ ਫਿਰ ਜਿੱਥੇ ਬਾਬਾ ਗੁਰਦਿੱਤਾ ਜੀ ਦੇ ਸਹੁਰੇ ਸਨ ਬਟਾਲੇ ਨਗਰ, ਉੱਥੇ ਵੀ ਖਬਰ ਭੇਜ ਦਿੱਤੀ ਹੈ। ਸ੍ਰੀ ਕਰਤਾਰਪੁਰੇ ਮਹਿ ਜਾਏ। ਸ੍ਰੀ ਕਰਤਾਰਪੁਰ ਸਾਹਿਬ ਦੇ ਵਿੱਚ ਜਾ ਕੇ ਸੇਵਕ ਨੇ ਧੀਰ ਮਲ ਕੋ ਕਹੀ ਸੁਣਾਏ। ਬਾਬਾ ਧੀਰ ਮਲ ਜੀ ਨੂੰ ਸਾਰੀ ਗੱਲ ਜਾ ਕੇ ਕਹਿ ਕੇ ਸੁਣਾਈ ਹੈ। ਸ੍ਰੀ ਗੁਰਦਿੱਤਾ ਜੋਤ ਸਮਾਏ। ਇਹ ਬਾਬਾ ਧੀਰ ਮਲ ਜੀ ਤੁਹਾਡੇ ਪਿਤਾ ਸ੍ਰੀ ਗੁਰਦਿੱਤਾ ਜੀ ਜੋਤੀ ਜੋਤ ਸਮਾ ਗਏ ਹਨ। ਸਤਿਗੁਰ ਤੁਮ ਕੋ ਬੋਲ ਪਠਾਇਓ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੁਹਾਨੂੰ ਬੁਲਾਇਆ ਹੈ ਵੀ ਤੁਸੀਂ ਛੇਤੀ ਆਪ ਪਹੁੰਚੋ ਕੀਰਤਪੁਰ ਸਾਹਿਬ। ਜੇਸ਼ਠ ਪੁੱਤਰ ਚਲੋ ਤਤਕਾਲ। ਤੁਸੀਂ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਦੇ, ਇਸ ਕਰਕੇ ਤੁਹਾਨੂੰ ਛੇਤੀ ਚੱਲਣਾ ਚਾਹੀਦਾ ਹੈ। ਉਚਿਤ ਕਿਰਿਆ ਸ਼ੁਭ ਢਾਲ। ਕਿਉਂਕਿ ਜਿੰਨੀ ਵੀ ਮਰਿਆਦਾ ਉਹਨਾਂ ਦੀ ਕਰਨੀ ਹੈ ਅੰਤਮ ਬਾਅਦ ਵਿੱਚ ਉਹ ਤੁਹਾਨੂੰ ਉਚਿਤ ਹੈ ਅੱਗੇ ਹੋ ਕੇ ਕਰਨੀ। ਲੇਕਰ ਚਲੋ ਗ੍ਰੰਥ ਨਿਜ ਸਾਥ। ਜੋ ਕਿਰਿਆ ਕਿਹੜੀ ਕਰਨੀ ਹੈ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਮਹਾਰਾਜ ਸਾਹਿਬ ਨੇ ਮੰਗਾਇਆ ਪਾਠ ਕਰਨ ਲਈ, ਉਹ ਲੈ ਕੇ ਚੱਲੋ ਤੁਸੀਂ। ਪਾਠ ਕਰਾਮਨ ਚਾਹਤ ਨਾਥ। ਜਗਤ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਸਾਹਿਬਜ਼ਾਦੇ ਦਾ ਪਾਠ ਕਰਨਾ ਚਾਹੁੰਦੇ ਹਨ। ਬਿਲਮਨਾ ਧਰੋ ਗੁਰੂ ਫੁਰਮਾਇਓ। ਗੁਰੂ ਸਾਹਿਬ ਦਾ ਹੁਕਮ ਆਇਆ ਹੈ, ਇਹਦੇ ਵਿੱਚ ਦੇਰ ਨਾ ਕਰੋ। ਸੇਵਕ ਸਭ ਹੁਕਮ ਸੁਣਾਇਓ। ਇਸ ਤਰ੍ਹਾਂ ਸੇਵਕ ਨੇ ਆ ਕੇ ਸ੍ਰੀ ਗੁਰਦਿੱਤਾ ਜੀ ਦੇ ਅਕਾਲ ਚਲਾਣੇ ਦੀ ਸਾਰੀ ਗੱਲ ਦੱਸੀ, ਮਹਾਰਾਜ ਦਾ ਹੁਕਮ ਧੀਰ ਮਲ ਨੂੰ ਸੁਣਾਇਆ। ਧੀਰ ਮਲ ਤਬ ਹਿਰਦੈ ਵਿਚਾਰੀ। ਤੇ ਧੀਰ ਮਲ ਨੇ ਸੁਣ ਕੇ ਤੇ ਆਪਣੇ ਵਿਚਾਰ ਜੀ ਕਰਨ ਲੱਗ ਪਿਆ। ਪਿਤ ਪਹੁੰਚਿਓ ਪਰਲੋਕ ਮਜਾਈ। ਇਹਦਾ ਵੀ ਮੇਰਾ ਪਿਤਾ ਦਾ ਪਰਲੋਕ ਚਲਾ ਗਿਆ, ਉਹ ਤਾਂ ਹੁਣ ਸੱਚਖੰਡ ਚਲਾ ਗਿਆ ਹੈ। ਕੋ ਕਾਰਨ ਪਾ ਬੂਝਿਓ ਦਾਸ। ਦੇ ਨਾਲ ਹੀ ਇਹ ਪੁੱਛਣ ਲੱਗਾ ਵੀ ਕੀ ਕਾਰਨ ਹੋਇਆ ਹੈ, ਕੀ ਗੱਲ ਸੀ। ਪਿਤਾ ਜੀ ਤਾਂ ਠੀਕ ਤੰਦਰੁਸਤ ਸਨ। ਸੰਕਟ ਕੌਣ ਭਇਓ ਤਨ ਤਾਸ। ਉਹਨਾਂ ਦੇ ਸਰੀਰ ਤੇ ਕੀ ਇਹੋ ਜਿਹੀ ਬਿਪਤਾ ਆ ਗਈ ਵੀ ਸਰੀਰ ਹੀ ਛੱਡਣਾ ਪੈ ਗਿਆ। ਕਹਾਂ ਅਚਾਨਕ ਤਜਿਓ ਸਰੀਰ। ਅਚਾਨਕ ਹੀ ਕਿਉਂ ਸਰੀਰ ਛੱਡ ਦਿੱਤਾ ਹੈ ਪਿਤਾ ਸ੍ਰੀ ਗੁਰਦਿੱਤਾ ਜੀ ਨੇ, ਕੀ ਕਾਰਨ ਪਤਾ ਹੈ ਕੋਈ ਜਾਂ ਨਹੀਂ। ਸੇਵਕ ਨੂੰ ਕਹਿੰਦੇ ਹਨ ਭਾਈ ਕੌਣ ਐਸੀ ਤਨ ਪੀਰ। ਐਸੀ ਸਰੀਰ ਤੇ ਕਿਹੜੀ ਦਰਦ ਉੱਠੀ, ਕਿਹੜੀ ਪੀੜਾ ਆ ਗਈ ਵੀ ਪ੍ਰਾਣ ਨਿਕਲ ਗਏ ਉਹਨਾਂ ਦੇ। ਸਭ ਪ੍ਰਸੰਗ ਸਭ ਦਾਸ ਸੁਣਾਇਓ। ਜਦੋਂ ਧੀਰ ਮਲ ਜੀ ਨੇ ਪੁੱਛਿਆ ਤਾਂ ਸੇਵਕ ਨੇ ਸਾਰਾ ਹੀ ਪ੍ਰਸੰਗ ਜਿਹੜਾ ਸੀ ਸੁਣਾ ਦਿੱਤਾ। ਤੇਨ ਜਿਵਾਏ ਸਦਨ ਕੋ ਆਇਓ। ਕਹਿੰਦੇ ਵੀ ਗਊ ਮਰੀ ਜਿਉਂਦੀ ਕਰ ਦਿੱਤੀ ਸੀ ਬਾਬਾ ਗੁਰਦਿੱਤਾ ਜੀ ਨੇ, ਤੇ ਗਊ ਜਵਾ ਕੇ ਜਦੋਂ ਘਰੇ ਆਏ ਸੁਣੇ ਭਨੇ ਕੁਛ ਗੁਰਸੋਂ ਬੈਨ। ਤੇ ਮਹਾਰਾਜ ਸਾਹਿਬ ਨੂੰ ਪਤਾ ਲੱਗਾ ਤੇ ਸਤਿਗੁਰਾਂ ਨੇ ਕਿਹਾ ਵੀ ਇਹ ਬਹੁਤ ਮਾੜਾ ਕੀਤਾ, ਇਹ ਸਤਿਗੁਰਾਂ ਦੇ ਕੁਝ ਬਚਨ ਬਿਲਾਸ ਹੋਏ ਸਨ ਗੁਰਦਿੱਤਾ ਜੀ ਦੇ ਨਾਲ। ਉਸੇ ਵੇਲੇ ਘਰ ਛੱਡ ਕੇ ਬਾਬਾ ਗੁਰਦਿੱਤਾ ਜੀ ਦੇ ਘਰੋਂ ਬਾਹਰ ਨਗਰ ਤੋਂ ਬਾਹਰ ਚਲੇ ਗਏ। ਅਲਪ ਸੈਲ ਪਰ ਚੜ ਕਰ ਥਿਰੇ। ਅਤੇ ਇੱਕ ਛੋਟਾ ਜਿਹਾ ਪਹਾੜ ਹੈ ਜਿੱਥੇ ਬੁੱਢਣ ਸ਼ਾਹ ਫਕੀਰ ਬੰਦਗੀ ਕਰਦਾ ਸੀ ਉਹਦੇ ਨੇੜੇ ਹੀ ਚਲੇ ਗਏ। ਆਸਤਰਨ ਕੁਛ ਕੇ ਪਰ ਪਰੇ। ਅਸੀਂ ਤਾਂ ਕਹਿੰਦੇ ਜਾ ਕੇ ਵੇਖਿਆ ਵੀ ਘਾਹ ਫੂਸ ਦਾ ਬਿਸਤਰਾ ਵਿਛਾਇਆ ਸੀ, ਆਸਣ ਲੱਗਾ ਸੀ ਉਹਦੇ ਉੱਤੇ, ਲੰਮੇ ਪਏ ਸਨ। ਤਨ ਕੋ ਤਿਆਗ ਗਏ ਪਰਲੋਕ। ਤੇ ਸਰੀਰ ਤਿਆਗ ਕਰਕੇ ਪਰਲੋਕ ਚਲੇ ਗਏ। ਸੁਣਤ ਛਪਨ ਕੇ ਉਪਜਿਓ ਸੋਕ। ਉਹਨਾਂ ਦਾ ਅਕਾਲ ਚਲਾਉਣਾ ਸੁਣ ਕੇ ਤੇ ਸਾਰਿਆਂ ਦੇ ਮਨ ਦੇ ਵਿੱਚ ਸ਼ੋਕ ਜਿਹਾ ਉਪਜਿਆ, ਪੈਦਾ ਹੋਇਆ।
है। धीर मल तब सुन तब खानी, धीर मल ये गल सुन के दे कहन लगा सेवक दे ताई गुर के गत मैं पूर्व जानी। पहला मैनू तां पहला ही पता सी गुरु हरगोबिंद साहिब जी साडे दादा जी जिवें करदे हन सुत पोतरन को मोह न लेश, जो अपने पुत्रां दा कोई मोह नहीं करदे ना कोई पोतरियां दा बहुता उहनां नूं मोह है। जो मन भावत करत शेष, सदा गुरु हरगोबिंद साहिब जी अपने मन भौंदियां बातां करदे, अपने टब्बर दा कोई मोह माह नहीं बहुता करदे। अटल राय को तिम तन त्याग, धीर मल कहिंदा पहला साडे चाचा अटल राय जी ओह वी इसे तरह ही गुरु साहिब दे हुकम करके उहनां नूं वी शरीर त्यागना पिया। नह अनुराग बिलंब न लग, क्योंकि किसी प्रकार दे नाल वी कोई प्रेम नहीं है, जे मोह हुंदा ते पुत्तरां नूं कौन कहिंदा भी तुसी अकाल चलाना कर जो। इस तरह श्री गुरु अटल राय जी भी छेती शरीर त्याग बहुती देर ना लगी। सदा रुख फेरे, फिर धीर मल कहिंदा भी मेरे नाल भी रुख जिहा नहीं करदे, मेरे नाल भी मोह जिहा नहीं बहुता करदे गुरु हरगोबिंद साहिब। निज बुद्ध बल ते पल बिद हेरे, ते कहिंदे भी अपनी बुद्ध दे नाल अपने बल करके अपने हित करके मैं चंगी तरह वेखिया है। रहो संग तो नह कल्याण, जे मैं गुरु हरगोबिंद साहिब दे नाल रहा ना जिवें मेरा पिता रहा है तां मेरा इच भला नहीं होना, मेरा कोई फायदा नहीं होवेगा। जाते त्याग रहे हो इस थान, इस करके कहिंदा भी उहनां नूं त्याग के तां ही तां मैं नाल नहीं सी गया, ते करतारपुर दे विच ही रहना मैनूं चंगा लग्गिया। पिता हमारे जंग मजार, वेखो धीर मल कहिंदा साडे पिता ने जदों जंग होया करतारपुर ते जंग दे विच हथ छत्रण नित रहे अनुसार, किन्ने वैरी मारे ते हर समय अपने पिता गुरु हरगोबिंद साहिब दी आग्या विच रहे ने। अवगुण कौन हो तो तिन माही, उन्हां दे विच फिर की हो गया सी जे गां जी दी करती करामात विखा दी, उन्हां च कड़ा कोई अवगुण सी। जग मैं जीवन दियो जो नाही, जग मैं जीवन दियो जो नाही, धीर मल दी मत जी मारी गई ते गुरु ते दोष रोपण लग पिया भी गुरु हरगोबिंद साहिब ने मेरे बाप नूं जिउंदिआं नहीं रहण दित्ता। ਜਵਾਏ ਪੁੰਨ ਕੋ ਠਾਨਾ, ਹਾਂਜੀ ਗਊ ਜਿਉਂਦੀ ਕੀਤੀ ਸੀ ਸ੍ਰੀ ਗੁਰੂ ਦਿੱਤਾ ਜੀ ਨੇ, ਤਾਂ ਇਹਦਾ ਪੁੰਨ ਦਾ ਹੀ ਕੰਮ ਸੀ, ਇਹ ਕਿਹੜਾ ਕੋਈ ਪਾਪ ਕੀਤਾ ਹੈ। ਕਿਨਹੁ ਜਾਣਤ ਜਵਾਏ ਵਪਰਾਨਾ, ਤੇ ਫੇਰ ਵੀ ਇਸ ਗੱਲ ਨੂੰ ਜਾਣ ਬੁੱਝ ਕੇ ਵੀ ਗਊ ਜਿਉਂਦੀ ਕਰਨੀ ਕੋਈ ਚੰਗਾ ਕੰਮ ਹੈ, ਫੇਰ ਵੀ ਪ੍ਰਾਣ ਜੇ ਤਿਆਗ ਤੇ ਫੇਰ ਵੀ ਮੇਰੇ ਪਿਤਾ ਨੂੰ ਕਿਹਾ ਵੀ ਸਰੀਰ ਛੱਡ ਜੋ। ਮੈਂ ਆਪ ਜਾਊਂ ਕਹਾਂ ਇਹੋ ਜੋਗ, ਤੇ ਧੀਰ ਮਲ ਕਹਿੰਦਾ ਸੇਵਕ ਨੂੰ ਵੀ ਜੇ ਹੁਣ ਮੈਂ ਵੀ ਜਾਊਂਗਾ ਤੇ ਮੇਰਾ ਕਿਹੜਾ ਉੱਥੇ ਭਲਾ ਹੋਣਾ ਜਾ ਕਰਕੇ। ਕਹਾਂ ਕਹਾਂਗੇ ਪਿੱਖ ਸਭ ਲੋਕ, ਲੋਕ ਵੇਖ ਕੇ ਸਾਰੇ ਕੀ ਕਹਿਣਗੇ ਵੀ ਪਹਿਲਾਂ ਤੇ ਇਹ ਆਇਆ ਨੀ ਹੁਣ ਕਿੱਧਰ ਮੂੰਹ ਚੱਕੀ ਆ ਗਿਆ ਹੈ। ਜਿਨਹੋ ਬਾਪ ਕਹਿ ਮਮ ਪਿਤ ਹਤਿਓ, ਨਾਲੇ ਜਿਨ੍ਹਾਂ ਦੇ ਵਚਨ ਕਰਕੇ ਮੇਰਾ ਪਿਤਾ ਚੜ੍ਹਾਈ ਕਰ ਗਿਆ ਏ। ਮੋ ਸੰਗ ਕਹਾਂ ਭਲੋ ਅਵਿਸ਼ਤਿਓ, ਧੀਰ ਮਲ ਕਹਿੰਦਾ ਵੀ ਮੇਰੇ ਨਾਲ ਉਹਨਾਂ ਨੇ ਕਿੱਥੇ ਭਲਾ ਕਰਨਾ ਹੈ, ਮੇਰਾ ਭਲਾ ਵੀ ਕਿੱਥੇ ਹੋ ਸਕਦਾ ਉਹਨਾਂ ਦੇ ਕੋਲ ਜਾ ਕਰਕੇ। ਨਾਲੇ ਕਹਿੰਦਾ ਉਹ ਬਾਦਸ਼ਾਹ ਨਾਲ ਸਰਕਾਰਾਂ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਲੜਦੇ ਨੇ ਤੇ ਲੜ ਲੜ ਕੇ ਵਿਗਾੜ ਪਾਇਆ ਉਹਨਾਂ ਨੇ। ਲੱਖਾਂ ਲਸ਼ਕਰ ਤੁਰਕਨ ਮਾਰਾ, ਲੱਖਾਂ ਦੀ ਗਿਣਤੀ ਦੇ ਵਿੱਚ ਸਰਕਾਰੀ ਬੰਦੇ ਗੁਰੂ ਹਰਗੋਬਿੰਦ ਸਾਹਿਬ ਨੇ ਮਾਰ ਦਿੱਤੇ ਹਨ। ਸ੍ਰੀ ਕਰਤਾਰਪੁਰ ਧੰਨ ਧਾਮ, ਆਹਦੇ ਸ੍ਰੀ ਕਰਤਾਰਪੁਰ ਜਿਹੜਾ ਸਾਡਾ ਘਰ ਹੈ ਜਿੱਥੇ ਸਭ ਦੌਲਤ ਮਾਇਆ ਸਾਨੂੰ ਮਿਲਦੀ ਹੈ। ਗਮਨੇ ਬਹੁ ਕਰ ਸੰਗਰਾਮ, ਇਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਵੇਖੋ ਇੱਥੇ ਜੰਗ ਕਰਕੇ ਵੈਰ ਵਿਰੋਧ ਜਿਹਾ ਪਾ ਕੇ ਤੇ ਕਰਤਾਰਪੁਰ ਆਪਣਾ ਘਰ ਛੱਡ ਕੇ ਚਲੇ ਗਏ ਨੇ। ਔਰ ਵਿਚਾਰੇ ਆਪਣੇ ਬੁੱਧ ਭਲੇ, ਇਹ ਤਾਂ ਕਹਿੰਦਾ ਵੀ ਮੇਰੀ ਚੰਗੀ ਅਕਲ ਸੀ ਵੀ ਜਿਹੜਾ ਮੈਂ ਚੰਗੀ ਤਰ੍ਹਾਂ ਸੋਚ ਸਮਝ ਕੇ ਲਿਖ ਮੈਂ ਪਠਿਓ ਸ਼ਾਹ ਜਿਮ ਮਿਲੇ, ਇਸ ਤਰ੍ਹਾਂ ਚਿੱਠੀ ਲਿਖ ਕੇ ਸ਼ਾਹਜਹਾਨ ਨੂੰ ਭੇਜ ਦਿੱਤੀ ਜਿਹਦੇ ਨਾਲ ਸ਼ਾਹਜਹਾਨ ਦੇ ਨਾਲ ਮੇਲ ਮਿਲਾਪ ਬਣਿਆ ਰਹੇ ਸਾਡਾ। ਉਪਾਦ ਅਨੇਕ ਪ੍ਰਕਾਰ, ਨਹੀਂ ਤਾਂ ਕਹਿੰਦੇ ਅਨੇਕਾਂ ਤਰ੍ਹਾਂ ਦੇ ਧੀਰ ਮਲ ਕਹਿੰਦਾ ਝਗੜੇ ਹੀ ਹੋਣੇ ਸੀ ਜੇ ਮੈਂ ਚਿੱਠੀ ਨਾ ਲਿਖਦਾ। ਹਰੀ ਸੰਦ ਸਭ ਕਾਜ ਸਵਾਰਾ, ਇਹ ਤਾਂ ਮੈਂ ਆਪਣੀ ਸਿਆਣਪ ਵਿਖਾਈ ਵੀ ਮੌਕਾ ਸਾਂਭ ਕੇ ਸੰਧੀ ਕਰ ਲਈ ਸ਼ਾਹਜਹਾਨ ਦੇ ਨਾਲ,
ਤੇ ਸਾਰਾ ਕੰਮ ਜਿਹਾ ਸਵਾਰ ਲਿਆ ਏ। ਨਤਪੁਰ ਬਟਨ ਬਸਾਇਬ ਜੇਤੋ ਨਹੀਂ ਤੇ ਧੀਰਮਲ ਕਹਿੰਦਾ ਜਿਹੜਾ ਵੱਡੇ ਸਤਿਗੁਰੂ ਅਰਜਨ ਦੇਵ ਜੀ ਨੇ ਕਰਤਾਰਪੁਰ ਸਾਹਿਬ ਨਗਰ ਵਸਾਇਆ ਹੈ ਤੁਰਕੇਸ਼ਰ ਅਪਣਾਏ ਸੋ ਲੇਤੋ ਤੁਰਕਾਂ ਨੇ ਆ ਕੇ ਮੰਨ ਲੈਣਾ ਸੀ ਸ਼ਾਹਜਹਾਂ ਦੇ ਹੁਕਮ ਨਾਲ ਇੱਥੇ ਚੌਂਕੀਆਂ ਜਿਹੀਆਂ ਬਣ ਜਾਣੀਆਂ ਸਨ ਸਰਕਾਰੀ ਬੰਦੇ ਬੈਠੇ ਹੋਣੇ ਸੀ ਇਹ ਤਾਂ ਕਹਿੰਦਾ ਵੀ ਮੈਂ ਇੱਥੇ ਆਪਣੀ ਸਮਝ ਨਾਲ ਨਗਰ ਵਸਾ ਲਿਆ ਹੈ ਸਭ ਧਨ ਧਾਮ ਨਗਰ ਕੋ ਰੱਖਾ ਸਾਰਾ ਹੀ ਧਨ ਵੀ ਬਚਾ ਕੇ ਰੱਖ ਲਿਆ ਆਪਣਾ ਘਰ ਬਚਾ ਕੇ ਰੱਖ ਲਿਆ ਨਗਰ ਵਸਦਾ ਰੱਖ ਲਿਆ ਨਿਜ ਬੁੱਧ ਬਲ ਤੇ ਮੈਂ ਕਰ ਕੰਖਾ ਕਹਿੰਦਾ ਵੀ ਇਹਦੇ ਮੈਂ ਚਾਹਨਾ ਕਰਕੇ ਆਪਣੀ ਬੁੱਧੀ ਦੇ ਬਲ ਕਰਕੇ ਸਾਰਾ ਕੁਝ ਕੀਤਾ ਹੈ ਨਾ ਨਹੀਂ ਤੇ ਗੁਰੂ ਹਰਗੋਬਿੰਦ ਸਾਹਿਬ ਤਾਂ ਨਗਰ ਛੱਡ ਕੇ ਚਲੇ ਹੀ ਗਏ ਸਨ ਮੈਂ ਜਾਉ ਬਿਗਰ ਸਭ ਜਾਵੇ ਇਸ ਕਰਕੇ ਹੁਣ ਜੇ ਮੈਂ ਕਹਿੰਦਾ ਵੀ ਕਰਤਾਰ ਕੀਰਤਪੁਰ ਸਾਹਿਬ ਜਾਣਾ ਤਾਂ ਸਾਰੀ ਗੱਲ ਫਿਰ ਵਿਗੜ ਜਾਊ ਜਿਹੜੀ ਮੈਂ ਠੀਕ ਕੀਤੀ ਹੈ ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਦੇ ਕੋਲੋਂ ਤਾਂ ਮੇਰੇ ਹੱਥ ਪੱਲੇ ਕੁਝ ਆਉਣਾ ਨਹੀਂ ਹੈ ਕਹਿੰਦਾ ਹੈ ਕੀ ਪਤਾ ਵੀ ਮਹਾਰਾਜ ਕਿਹਨੂੰ ਗੁਰਤਾ ਗੱਦੀ ਦੇ ਦੇਣ ਲੈ ਹੈ ਕੌਣ ਕਰੇ ਬੁੱਧ ਸ਼ਬਦੀ ਕਿਹੜਾ ਖੁਸ਼ੀ ਦੇ ਨਾਲ ਗੁਰਤਾ ਗੱਦੀ ਤੇ ਬੈਠ ਜਾਵੇ ਮੈਨੂੰ ਤਾਂ ਨਹੀਂ ਦਿੰਦੇ ਹੋਰ ਕੋਈ ਜਿਹੜਾ ਮਰਜ਼ੀ ਬਿਠਾ ਦੇਣਗੇ ਜਾਂਦੇ ਮੈਂ ਨਹਿ ਜੈਵੈ ਜੋਗ ਇਸ ਕਰਕੇ ਧੀਰਮਲ ਕਹਿੰਦਾ ਮੇਰਾ ਕੀਰਤਪੁਰ ਸਾਹਿਬ ਹੁਣ ਜਾਣਾ ਯੋਗ ਹੀ ਨਹੀਂ ਹੈ ਪਿਤਾ ਦੇ ਚੜ੍ਹਾਈ ਕਰਨ ਵਾਲਾ ਕਰ ਹੀ ਗਿਆ ਹੈ ਮਰਜੈ ਮੋਹੇ ਮੁਸਾਹਿਬ ਲੋਗ ਤੇ ਜਿਹੜੇ ਮੁਸਾਹਿਬ ਲੋਕ ਨੇ ਜਿਹੜੇ ਸਰਕਾਰੀ ਬੰਦੇ ਨੇ ਉਹ ਵੀ ਮੈਨੂੰ ਨਾਲੇ ਰੋਕਦੇ ਆ ਵੀ ਤੂੰ ਗੁਰੂ ਨਾਲ ਮੇਲ ਮਿਲਾਪ ਨਾ ਹੀ ਰੱਖੀ ਤੇ ਤੇਰਾ ਭਲਾ ਹੀ ਹੋਵੇਗਾ ਸੁਣਤ ਦਾਸ ਤੇ ਸਮਾਤਾ ਪਾਸ ਜਦੋਂ ਦਾਸ ਨੇ ਧੀਰਮਲ ਕੋਲੋਂ ਇਸ ਤਰ੍ਹਾਂ ਦੀ ਗੱਲ ਜੀ ਸੁਣੀ ਤੇ ਫਿਰ ਅੰਦਰ ਗਏ ਘਰ ਦੇ ਵਿੱਚ ਤੇ ਧੀਰਮਲ ਦੀ ਮਾਤਾ ਸਾਡੇ ਸ੍ਰੀ ਮਾਤਾ ਨਿਹਾਲ ਕੌਰ ਅਨੰਤੀ ਜੀ ਦੇ ਕੋਲ ਜਾ ਕਰਕੇ ਗਇਓ ਤਬੈ ਜਹ ਬੀਚ ਆਵਾਸ ਹਾਂ ਘਰ ਦੇ ਵਿੱਚ ਚਲੇ ਗਿਆ ਤੇ ਘਰ ਵਿੱਚ ਜਾ ਕਰਕੇ ਸੇਵਕ ਨੇ ਸਾਰੀ ਗੱਲ ਦੱਸੀ ਹੈ ਸਰਬ ਪ੍ਰਸੰਗ ਸੁਣਾਵਨ ਕਰਿਓ ਸੇ ਬਾਬਾ ਗੁਰਦਿੱਤਾ ਜੀ ਦਾ ਅਕਾਲ ਚਲਾਣਾ ਹੋਇਆ ਉਹ ਵੀ ਸਾਰੀ ਸਾਖੀ ਦੱਸੀ ਧੀਰਮਲ ਕੋ ਕਹੇ ਉਚਰਿਓ ਜਿਵੇਂ ਧੀਰਮਲ ਨੇ ਜਾਣ ਤੋਂ ਨਾ ਕਰ ਦਿੱਤੀ ਹੈ ਉਹ ਵੀ ਗੱਲ ਜਾ ਕਰਕੇ ਅਨੰਤੀ ਜੀ ਨਿਹਾਲ ਕੌਰ ਨੂੰ ਸੇਵਕ ਨੇ ਦੱਸੀ ਹੈ ਇਹ ਦੋਵੇਂ ਗੱਲਾਂ ਸੁਣ ਕੇ ਇੱਕ ਆਪਣੇ ਪਤੀ ਸ੍ਰੀ ਗੁਰਦਿੱਤਾ ਜੀ ਦਾ ਅਕਾਲ ਚਲਾਣਾ ਸੁਣ ਕੇ ਇੱਕ ਆਪਣੇ ਪੁੱਤਰ ਵੱਲੋਂ ਜਾਣ ਵੱਲੋਂ ਇਨਕਾਰ ਜਿਹਾ ਕਰਨ ਦਾ ਸੁਣ ਕੇ ਮਾਤਾ ਨਿਹਾਲ ਕੌਰ ਤਾਂ ਦਹਿਲ ਗਏ ਬਹੁਤਾ ਜ਼ਿਆਦਾ ਹਿਰਦੇ ਵਿੱਚ ਕੰਬ ਗਏ ਬਹੁਤ ਉਪਜਾਇਓ ਹਾਂ ਬਹੁਤ ਹਿਰਦੇ ਵਿੱਚ ਬਖਾਵ ਬਹੁਤ ਚਿੰਤਾ ਫਿਕਰ ਤੇ ਦੁੱਖ ਜਿਹਾ ਪੈਦਾ ਹੋ ਆਇਆ ਬੈਠ ਭੂਮ ਪਰ ਰੋਦਨ ਠਾਨਾ ਹਾਂ ਗਸ਼ ਖਾ ਕੇ ਧਰਤੀ ਤੇ ਬੈਠ ਗਏ ਤੇ ਵਿਰਾਗ ਵਿੱਚ ਰੋਣ ਲੱਗ ਪਏ ਹਨ ਹੱਥ ਤੇ ਕੀ ਸ਼ੋਕ ਮਹਾਨਾ ਆਪਣੇ ਸਿਰ ਦੇ ਸਾਈਂ ਦਾ ਸੰਸਾਰ ਤੋਂ ਜਾਣਾ ਸੁਣ ਕੇ ਤੇ ਉਸ ਵੇਲੇ ਮਾਤਾ ਅਨੰਤੀ ਜੀ ਨੇ ਬਹੁਤ ਹੀ ਜ਼ਿਆਦਾ ਵੈਰਾਗ ਕੀਤਾ ਜਵਾਨੀ ਦੀ ਅਵਸਥਾ ਵਿੱਚ ਸਿਰ ਦਾ ਸਾਈਂ ਚਲੇ ਗਿਆ ਏ ਪਹੁੰਚੀ ਸਮੁਦਾਇ ਜਦੋਂ ਨਗਰ ਦੀਆਂ ਆਂਢ ਗੁਆਂਢ ਦੀਆਂ ਬੀਬੀਆਂ ਨੂੰ ਪਤਾ ਲੱਗਾ ਉਹ ਵੀ ਸਾਰੀਆਂ ਦੁੱਖ ਵਿੱਚ ਸ਼ਾਮਿਲ ਹੋਣ ਘਰ ਪਹੁੰਚ ਗਈਆਂ ਮਿਲ-ਮਿਲ ਰੋਦਨ ਸ਼ਬਦ ਉਠਾਏ ਸਾਰੀਆਂ ਮਿਲ-ਮਿਲ ਕੇ ਰੋਣ ਲੱਗ ਪਈਆਂ ਬੜਾ ਵੈਰਾਗ ਕੀਤਾ ਕਿਉਂਕਿ ਭਾਵੇਂ ਕਰਤਾਰਪੁਰ ਸਾਹਿਬ ਵਸਾਇਆ ਦੇ ਪੰਜਵੇਂ ਪਾਤਸ਼ਾਹ ਨੇ ਪਰ ਇੱਥੇ ਵੀ ਵੱਡੀ ਆਬਾਦੀ ਆ ਕੇ ਬਾਬਾ ਗੁਰਦਿੱਤਾ ਜੀ ਨੇ ਕਾਇਮ ਕੀਤੀ ਬਹੁਤੇ ਘਰ ਇੱਥੇ ਬਾਬਾ ਗੁਰਦਿੱਤਾ ਜੀ ਨੇ ਵਸਾਏ ਬਹੁਤਿਆਂ ਦਾ ਖਿਆਲ ਇੱਥੇ ਵੀ ਬਾਬਾ ਗੁਰਦਿੱਤਾ ਜੀ ਰੱਖਦੇ ਰਹੇ ਅਤੇ ਦੋ ਵਰੇ ਤਾਂ ਕਰੀਬ ਇੱਥੇ ਰਹੇ ਹੀ ਸਨ ਇਸ ਕਰਕੇ ਨਗਰ ਦੀਆਂ ਇਸਤਰੀਆਂ ਆ ਕੇ ਉਹਨਾਂ ਵੀ ਬੜਾ ਦੁੱਖ ਮਨਾਇਆ ਵੈਰਾਗ ਕਰਨ ਲੱਗ ਪਈਆਂ ਸਗਰੇ ਮਾਨਵ ਤਪ ਬਿਸਮਾਏ ਤੇ ਜਿਹੜਾ ਵੀ ਕੋਈ ਸੁਣਦਾ ਹੈ ਮਨੁੱਖ ਸਾਰੇ ਹੀ ਹੈਰਾਨ ਹੁੰਦੇ ਨੇ ਕਹਿੰਦੇ ਹੈ ਬਾਬਾ ਗੁਰਦਿੱਤਾ ਜੀ ਨੂੰ ਕੀ ਹੋ ਗਿਆ ਧੀਰਮਲ ਕੇ ਨਿਕਟ ਸਿਧਾਏ ਉਹ ਵੀ ਸਾਰੇ ਧੀਰਮਲ ਦੇ ਨਾਲ ਹਿਰਖ ਜਿਹਾ ਕਰਨ ਦੇ ਲਈ ਤੇ ਪਹੁੰਚਦੇ ਹਨ ਵੀ ਧੀਰਮਲ ਜੀ ਬਹੁਤ ਮਾੜਾ ਹੋਇਆ ਚਤਰ ਕਟੀ ਲਗ ਮਿਲ ਮਿਲ ਗਏ ਇਸ ਤਰ੍ਹਾਂ ਚਾਰ ਘੜੀਆਂ ਦੇ ਨਗਰ ਦੀ ਸਾਰੇ ਲੋਕ ਆਏ ਭੀੜ ਲੱਗੀ ਰਹੀ ਮਿਲ ਮਿਲ ਕੇ ਫਿਰ ਘਰਾਂ ਨੂੰ ਚਲੇ ਗਏ ਗੁਰਸੁਤ ਗੁਣ ਗਨ ਸਿਮਰਤ ਭਾਏ ਸਾਰੇ ਹੀ ਗੁਰੂ ਹਰਗੋਬਿੰਦ ਸਾਹਿਬ ਦੇ ਵੱਡੇ ਸਪੁੱਤਰ ਦੇ ਜਿੰਨੇ ਵੀ ਗੁਣ ਸਨ ਉਹੀ ਚੇਤੇ ਕਰ ਰਹੇ ਨੇ ਬੈਠ ਬੈਠ ਕੇ ਜਬੇ ਕਾਕੀ ਨਿਸਮਹਿ ਹੋਵਾ ਹਾਂ ਇਸ ਤਰ੍ਹਾਂ ਹੀ ਵੇਖ ਰਹੇ ਹੈ ਹਰ ਕੋਈ ਕਹਿੰਦਾ ਵੀ ਇੱਥੋਂ ਦੀ ਬਾਬਾ ਜੀ ਲੰਘ ਕੇ ਜਾਂਦੇ ਹੁੰਦੇ ਸਨ ਕਈ ਕਹਿੰਦੇ ਸਾਡੇ ਘਰ ਨੂੰ ਆਉਂਦੇ ਹੁੰਦੇ ਸਨ ਕੋਈ ਕਹਿੰਦਾ ਵੀ ਜਦੋਂ ਵੀ ਜਾਈਏ ਬੜੇ ਖੁਸ਼ ਹੋ ਕੇ ਮਿਲਦੇ
ਇਵੇਂ ਵਜਨ ਬਿਲਾਸ ਕਰਦੇ ਆ ਕਰਤਾਰਪੁਰ ਨਿਵਾਸੀ ਲੋਕ ਯਾਦ ਕਰ ਰਹੇ ਨੇ। ਜਦੋਂ ਸੰਗਤ ਘਰੋਂ ਘਰੀ ਚਲੇ ਗਈ ਤੇ ਧੀਰ ਮੱਲ ਇਕਾਂਤ ਵਿੱਚ ਕੱਲਿਆਂ ਬੈਠਾ ਵੇਖਿਆ ਨੇਤੀ ਜਾਏ ਪੁੱਤਰ ਕੋ ਜੋਵਾ। ਮਾਤਾ ਅਨੰਤੀ ਨਿਹਾਲ ਕੁਰ ਜੀ ਨੇ ਜਾ ਕੇ ਆਪਣੇ ਪੁੱਤਰ ਧੀਰ ਮੱਲ ਵੱਲ ਵੇਖਿਆ ਤੇ ਸਮਝਾਵਨ ਕੋ ਤਬ ਕਹੇ। ਉਹਨੂੰ ਸਮਝਾਉਣ ਲਈ ਵੀ ਇੱਕ ਵਾਰ ਮੈਂ ਸਮਝਾਵਾਂ ਕੀ ਪਤਾ ਮਾਂ ਦਾ ਕਿਹਾ ਮੰਨ ਲਵੇ ਤੇ ਕਹਿਣ ਲੱਗੇ ਸੁਣੋ ਪੁੱਤਰ ਕਿਆ ਚਿੱਤ ਮਹਿ ਚਾਹੇ। ਕਹਿਣ ਲੱਗੇ ਹੇ ਪੁੱਤ ਤੂੰ ਚਿੱਤ ਵਿੱਚ ਕੀ ਚਾਹੁੰਦਾ ਹੈ ਕੀ ਸੁਣ ਰਹੀ ਹਾਂ ਮੈਂ ਵੀ ਤੂੰ ਕਹਿੰਦਾ ਮੈਂ ਜਾਣਾ ਨਹੀਂ ਹੈ ਕੀ ਕੀਰਤਪੁਰ ਸਾਹਿਬ। ਚਲੋ ਕੀਰਤਪੁਰ ਬਨ ਆਵੇ। ਤੇਰਾ ਕੀਰਤਪੁਰ ਸਾਹਿਬ ਜਾਣਾ ਬਾਣੇ ਆਉਂਦਾ ਹੈ ਤੈਨੂੰ ਜਾਣਾ ਚਾਹੀਦਾ ਏ। ਇਹਨਾਂ ਰਹਿਣਾ ਅਬ ਕਿਉਂ ਤੁਮ ਭਾਵੈ। ਤੇਰਾ ਬਾਪ ਚੜ੍ਹਾਈ ਕਰ ਗਿਆ ਤੈਨੂੰ ਇੱਥੇ ਰਹਿਣਾ ਕਿਉਂ ਚੰਗਾ ਲੱਗ ਰਿਹਾ ਹੈ ਹੁਣ। ਸੁਤ ਜੇਸ਼ਟ ਤੇ ਹੋਤ ਵਿਧਾਨ। ਕਿਉਂਕਿ ਜਿੰਨੀ ਵੀ ਮਰਿਆਦਾ ਹੁੰਦੀ ਹੈ ਵੱਡੇ ਪੁੱਤਰ ਦੇ ਹੱਥੀਂ ਉਹ ਸਾਰੀ ਮਰਿਆਦਾ ਕਰਨੀ ਹੁੰਦੀ ਹੈ। ਬੋਰ ਪਾਗਲ ਹੈ ਬੋ ਮਨ ਜਾਣ। ਤੇ ਫਿਰ ਮਾਤਾ ਨਿਹਾਲ ਕੌਰ ਜੀ ਨੂੰ ਪਤਾ ਸੀ ਵੀ ਇਹ ਮੇਰਾ ਪੁੱਤ ਥੋੜ੍ਹਾ ਜਿਹਾ ਲਾਲਚੀ ਜੀ ਵੀ ਹੈ ਅਤੇ ਲਾਲਚ ਜਿਹਾ ਕਰਦਾ ਹੈ ਅਤੇ ਲਾਲਚੀ ਹੋਣ ਕਰਕੇ ਕਹਿੰਦੇ ਫਿਰ ਜਿਹੜੀ ਪਿਤਾ ਦੀ ਪੱਗ ਹੈ ਉਹ ਵੀ ਤਾਂ ਵੱਡੇ ਪੁੱਤਰ ਨੂੰ ਹੀ ਦੇਣੀ ਹੁੰਦੀ ਹੈ। ਆਪਣੇ ਦਾਦਾ ਸਤਿਗੁਰੂ ਜੀ ਦੇ ਕੋਲ ਚੱਲ ਤੈਨੂੰ ਪਿਤਾ ਵਾਲੀ ਜ਼ਿੰਮੇਵਾਰੀ ਦੇਣੀ ਦਸਤਾਰ ਬੰਨੀ ਜਾਣੀ ਹੈ। ਅਤੇ ਇਸਤੇ ਤੂੰ ਆਪਣੇ ਹਿਰਦੇ ਦੇ ਵਿੱਚ ਇਹ ਗੱਲ ਜਾਣ ਲੈ ਵੀ ਇਹ ਮਨੀਕੋ ਨਿਜਰੇਦਾ ਲਖੀ ਜੈ ਵੀ ਆਪਣੇ ਹਿਰਦੇ ਜਾਣ ਇਹੀ ਗੱਲ ਚੰਗੀ ਹੈ ਤੇਰੇ ਵਾਸਤੇ। ਨਾਹੀਂ ਤਾਂ ਪਾਗ ਨਾ ਪਾਵੇਂ ਹਾਥ। ਜੇ ਇੱਥੇ ਬੈਠਾ ਰਹੇਗਾ ਤੈਨੂੰ ਆਪਣੇ ਪਿਤਾ ਦੀ ਵੀ ਪੱਗ ਨਹੀਂ ਮਿਲੂ ਘਰ ਦੀ ਜ਼ਿੰਮੇਵਾਰੀ ਤੋਂ ਵੀ ਜਾਂਦਾ ਰਹੇਗਾ। ਨਿਰਣੇ ਕਰ ਹੇ ਰਹਿਮਤ ਸਾਥ। ਆਪਣੀ ਅਕਲ ਨਾਲ ਸੋਚ ਵਿਚਾਰ ਚੰਗੀ ਤਰ੍ਹਾਂ ਨਿਰਣਾ ਕਰ ਮਾਂ ਸਮਝਾਉਂਦੀ ਹੈ ਪੁੱਤ ਦੇ ਤਾਈ। ਵੱਡੇ ਪੁੱਤਰ ਕੋ ਸਭ ਅਧਿਕਾਰ। ਕਿਉਂਕਿ ਜਿਹੜਾ ਵੱਡਾ ਪੁੱਤਰ ਹੈ ਉਹਨੂੰ ਹੀ ਘਰ ਦੇ ਸਾਰੇ ਕੰਮਾਂ ਦਾ ਅਧਿਕਾਰ ਮਿਲਦਾ ਏ। ਗੁਰਤਾ ਆਦਿਕ ਲਖੋਦਾਰ। ਜਿਹੜੀ ਤੇਰੀ ਗੁਰਤਾ ਗੱਦੀ ਦੀ ਵੀ ਚਾਹਨਾ ਜੀ ਹੈ ਵੀ ਤਾਂ ਵੱਡੇ ਨੂੰ ਹੀ ਮਿਲਣੀ ਹੈ ਤੂੰ ਆਪਣੇ ਮਨ ਵਿੱਚ ਸੋਚ। ਸਭ ਤੇ ਸੂਸ਼ੋ ਹੀ ਰਹਿ ਜੈ। ਤੇ ਜੇ ਤੂੰ ਇੱਥੋਂ ਨਾ ਗਿਆ ਕੀਰਤਪੁਰ ਤਾਂ ਮਾਤਾ ਨਿਹਾਲ ਕੋਲ ਕਹਿੰਦੇ ਬੇਟਾ ਤੂੰ ਖਾਲੀ ਰਹਿ ਜਾਏਗਾ ਤੇਰੇ ਪੱਲੇ ਨਹੀਂ ਉਹ ਕੁਝ ਪੈਣਾ ਫੇਰ। ਹੁਣ ਸੰਗਤ ਤੇ ਕਿਮ ਪੁਜਵੈ। ਹਾਂ ਦੇ ਸਿੱਖ ਸੰਗਤ ਵੀ ਤੇਰਾ ਰੁਖ ਜਿਹਾ ਨਹੀਂ ਕਰੂ ਤੇਰੇ ਨਾਲ ਪ੍ਰੇਮ ਨਹੀਂ ਬਹੁਤਾ ਕਰਨਗੇ। ਸੁਣਦ ਧੀਰ ਮਲ ਗਿਰਾ ਬਖਾਨੇ। ਆਪਣੀ ਮਾਤਾ ਦੇ ਕੋਲੋਂ ਸੁਣ ਕੇ ਧੀਰ ਮਲ ਕਹਿਣ ਲੱਗਾ ਮੈਂ ਤਾਂ ਹੋਰ ਨਿਰਣੈ ਕਰ ਜਾਨੇ। ਮਾਤਾ ਜੀ ਮੈਂ ਤਾਂ ਆਪਣੇ ਦਿਲ ਚ ਨੈਣ ਨਿਰਣਾ ਕਰਕੇ ਤੇ ਇਹ ਗੱਲ ਸਮਝ ਵਿੱਚ ਮੇਰੇ ਆਈ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਾਦਾ ਜੀ ਦੇ ਕੋਲੋਂ ਮੇਰੇ ਪੱਲੇ ਨੀ ਕੁਝ ਪੈਣਾ ਕੁਝ ਨੀ ਉਹਨਾਂ ਨੇ ਮੈਨੂੰ ਦੇਣਾ। ਪਰ ਤਰਕਨ ਅਨਕ ਉਠੈ ਹੈ। ਕਿਉਂਕਿ ਮੇਰੇ ਵੱਲ ਤਾਂ ਬਹੁਤਾ ਥੋੜਾ ਜਿੰਨਾ ਵੀ ਪ੍ਰੇਮ ਨੀ ਕਰਦੇ। ਮੋਹ ਪਰ ਤਰਕਨ ਅਨਕ ਉਠੈ ਹੈ ਮੈਨੂੰ ਹਰ ਵੇਲੇ ਤਰਕਦੇ ਹੀ ਰਹਿੰਦੇ ਹਨ ਝਿੜਕਦੇ ਰਹਿੰਦੇ ਹਨ। ਤਹਾਂ ਗਏ ਤੇ ਗ੍ਰੰਥ ਮੰਗਾਏ। ਨਾਲੇ ਜੇ ਮੈਂ ਉੱਥੇ ਗਿਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਉਹਨਾਂ ਮੰਗਵਾਇਆ ਹੈ। ਤਬ ਹਮ ਸ਼ੂਸ਼ੇ ਹੀ ਰਹਿ ਜਾਏ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮੈਂ ਲੈ ਕੇ ਕੀਰਤਪੁਰ ਸਾਹਿਬ ਪਹੁੰਚ ਗਿਆ ਫਿਰ ਉਹਨਾਂ ਕਿੱਥੇ ਦੇਣਾ ਆਪਾਂ ਖਾਲੀ ਰਹਿ ਜਾਵਾਂਗੇ। ਗ੍ਰੰਥ ਨਿਕਟ ਤੇ ਗੁਰ ਮੈਂ ਆਹੋ। ਧੀਰ ਮਲ ਕਹਿੰਦਾ ਵੀ ਜੇ ਗ੍ਰੰਥ ਸਾਹਿਬ ਮੇਰੇ ਕੋਲ ਰਹਿਣਗੇ ਤਾਂ ਗੁਰੂ ਮੈਂ ਆਪੇ ਹੀ ਪ੍ਰਗਟ ਹੋ ਜਾਊਂ ਲੋਕਾਂ ਆਪੇ ਹੀ ਆਖਣਾ ਵੀ ਇਹਦੇ ਕੋਲ ਹੀ ਹੈ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਵੀ ਧੀਰ ਮਲ ਹੀ ਹੈ। ਸਭ ਸੰਗਤ ਤੇ ਪੂਜਾ ਲਹੋ। ਤੇ ਸਾਰੀ ਸੰਗਤ ਨੇ ਆਪੇ ਗੁਰੂ ਗ੍ਰੰਥ ਸਾਹਿਬ ਦਾ ਕਰਕੇ ਮੇਰੀ ਪੂਜਾ ਕਰੀ ਜਾਣੀ ਹੈ ਮੇਰੇ ਕੋਲ ਆਪੇ ਸਾਰਿਆਂ ਪਹੁੰਚਣਾ ਹੈ। ਗੁਰੂ ਹਰਗੋਬਿੰਦ ਸਾਹਿਬ ਦਾ ਬਣਾਇਆ ਮੈਂ ਗੁਰੂ ਕਦੀ ਵੀ ਨਹੀਂ ਬਣ ਸਕਦਾ ਉਹਦਾ ਮੈਨੂੰ ਚੰਗਾ ਹੀ ਨਹੀਂ ਚਾਹੁੰਦੇ। ਤਿੰਨ ਟਿਕ ਜਾਓ ਨਾ ਮੈਂ ਸੱਚ ਭਨਾਉ। ਇਹ ਸੱਚੀ ਗੱਲ ਹੈ ਮਾਤਾ ਜੀ ਮੈਂ ਨਹੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਕੀਰਤਪੁਰ ਸਾਹਿਬ ਜਾਣਾ। ਤੁਬ ਚਿੱਤ ਮੈਂ ਜੇ ਪਹੁੰਚਣ ਜਾ। ਹਾਂ ਜੇ ਤੁਹਾਡੇ ਚਿੱਤ ਵਿੱਚ ਉੱਥੇ ਜਾਣ ਦਾ ਖਿਆਲ ਹੈ ਨਾ ਵੀ ਮੈਂ ਜਾਣਾ ਹੈ। ਗਮਨੋ ਪ੍ਰਤੀ ਮੈਂ ਇੱਥੇ ਰਹਿਣਾ। ਹਾਂ ਮੈਂ ਇੱਥੇ ਰਹਿਣਾ ਤੇ ਤੁਸੀਂ ਅੰਮ੍ਰਿਤ ਵੇਲੇ ਹੀ ਇੱਥੋਂ ਚਾਲਾ ਪਾਓ ਤੇ ਕੀਰਤਪੁਰ ਸਾਹਿਬ ਨੂੰ ਚਲੇ ਜਾਓ। ਕਰਨ ਉਚਿਤ ਅਰ ਕਹਿ ਬੇਜੋਗ। ਕਰਨ ਉਚਿਤ ਅਰ ਕਹਿ ਬੇਜੋਗ ਜਿਹੜਾ ਕੁਝ ਕਰਨ ਦੇ ਯੋਗ ਹੈ ਤੇ ਜੋ ਕੁਝ ਕਹਿਣ ਦੇ ਉਚਿਤ ਹੈ ਕਰੋ ਜਾਏ ਨੀਕੇ ਜਿਮ ਹੋਗਾ। ਉਹ ਸਾਰਾ ਕੁਝ ਤੁਸੀਂ ਜਾ ਕੇ ਆਪ ਹੀ ਕਰ ਲਵੋ ਮੇਰੇ ਜਾਣ ਦੀ ਉੱਥੇ ਕੀ ਲੋੜ ਹੈ। ਇਮਤਿਆਰ ਹੋਏ ਤਬ ਨੇਤੀ। ਇਸ ਤਰ੍ਹਾਂ ਪੁੱਤਰ ਵੱਲੋਂ ਜਦੋਂ ਨਾ ਹੋਈ ਤਾਂ ਮਾਤਾ
ਨੇਤੀ ਜੀ ਅਨੰਤੀ ਜੀ ਨਿਹਾਲ ਕੌਰ ਜੀ ਤਿਆਰ ਹੋ ਗਏ। ਬੜ ਨੰਦਨ ਕੀ ਮਸਲਤ ਸੇਤੀ, ਆਪਣੇ ਪੁੱਤਰ ਨਾਲ ਸਲਾਹ ਜੀ ਕੀਤੀ ਨਹੀਂ ਮੰਨਿਆ ਦੇ ਹੁਣ ਮਾਵਾਂ ਨੂੰ ਮੋਹ ਪੁੱਤਰਾਂ ਦਾ ਵੀ ਹੁੰਦਾ ਹੈ ਤੇ ਫਿਰ ਕੁਝ ਨਾ ਗਿਆ ਤੇ ਤੁਰ ਪਏ। ਪ੍ਰਭਾਤ ਸਿਅੰਦਨ ਜੁਰਵਾਯੋ, ਅੰਮ੍ਰਿਤ ਵੇਲੇ ਉੱਠੇ ਨੇ ਤੇ ਗੱਡੇ ਜੋੜ ਕਰਕੇ ਰਥ ਜੋੜ ਕੇ ਕਰ ਤੋਰਨ ਵਿੱਚ ਪੰਥ ਚਲਾਇਓ, ਛੇਤੀ ਕਰਕੇ ਰਥ ਜਿਹੜਾ ਹੈ ਉਹ ਮਾਰਗ ਵਿੱਚ ਤੋਰ ਦਿੱਤਾ ਕਰਤਾਰਪੁਰੋਂ ਕੀਰਤਪੁਰ ਸਾਹਿਬ ਵੱਲ। ਸਗਰੋਂ ਮਗ ਉਲੰਘ ਸੋ ਗਏ, ਸਾਰਾ ਹੀ ਰਸਤਾ ਐਵੇਂ ਮੰਜ਼ਲਾਂ ਨੂੰ ਤੈਅ ਕਰਦਿਆਂ ਹੋਇਆ ਮਾਤਾ ਨਿਹਾਲ ਕੌਰ ਪਹੁੰਚ ਗਏ ਨੇ ਕੀਰਤਪੁਰ। ਪਰ ਵਿਛਤ ਭਾਈ, ਸ੍ਰੀ ਕੀਰਤਪੁਰ ਸਾਹਿਬ ਦੇ ਵਿੱਚ ਪ੍ਰਵੇਸ਼ ਕੀਤਾ। ਅਧਿਕ ਸ਼ੋਕ ਤੇ ਰੁਦਤ ਪੁਕਾਰਤ, ਜਦੋਂ ਪਹੁੰਚੇ ਨੇ ਬਹੁਤਾ ਸ਼ੋਕ ਜਿਹਾ ਆਇਆ, ਬੜੇ ਵੈਰਾਗ ਵਿੱਚ ਪੁਕਾਰਾ ਕਰਨ ਲੱਗ ਪਏ। ਪ੍ਰਾਪਤ ਦੁਖਿਆਰਤ, ਏਦਾਂ ਦੁਖੀ ਹੋ ਕਰਕੇ ਆਪਣੇ ਗੁਰੂ ਘਰ ਦੇ ਵਿੱਚ ਮਾਤਾ ਨਿਹਾਲ ਕੌਰ ਜੀ ਪ੍ਰਵੇਸ਼ ਹੋਏ ਨੇ। ਸਾਸਨ ਸੋ ਮਿਲ ਕਰ ਰੋਏ, ਦੋਵੇਂ ਸੱਸ ਮਾਂ ਸ੍ਰੀ ਨਾਨਕੀ ਜੀ ਮਰਵਾਹੀ ਜੀ ਦੇ ਨਾਲ ਮਿਲ ਕਰਕੇ ਬਹੁਤਾ ਹੀ ਰੋਏ, ਬਹੁਤਾ ਗੱਲ ਲੱਗ ਕੇ ਵੈਰਾਗ ਕੀਤਾ ਤੇ ਮਾਤਾਵਾਂ ਸਿਰ ਤੇ ਹੱਥ ਫੇਰ ਕੇ ਧੀਰਜ ਦਿੰਦੀਆਂ ਹਨ। ਅੰਤ ਸਮੇਂ ਪਤਨ ਹੈ ਅਵਲੋਈ, ਕਹਿੰਦੀ ਵੀ ਹੇ ਮਾਂ ਅੰਤ ਦੇ ਸਮੇਂ ਮੈਂ ਆਪਣੇ ਪਤੀ ਦੇ ਦਰਸ਼ਨ ਨਾ ਕਰ ਸਕੀ। ਐਵੇਂ ਨਿਹਾਲ ਕੌਰ ਜੀ ਵੈਰਾਗ ਕਰਦੇ ਹੈ ਤੇ ਸ੍ਰੀ ਮਾਤਾ ਨਾਨਕੀ ਮਰਵਾਹੀ ਜੀ ਪਿਆਰ ਦੇ ਨਾਲ ਧੀਏ ਨਾ ਰੋ ਹੌਸਲਾ ਕਰ, ਐਵੇਂ ਬਚਨ ਕਹਿੰਦੇ ਹਨ। ਕਿਤਕ ਦੇਰ ਮੈਂ ਧੀਰਜ ਧਾਰੀ, ਇਸ ਤਰ੍ਹਾਂ ਕੁਝ ਸਮੇਂ ਦੇ ਵਿੱਚ ਜਦੋਂ ਮਨ ਹੌਲਾ ਜਿਹਾ ਹੋ ਗਿਆ ਫਿਰ ਹੌਸਲਾ ਜਿਹਾ ਕੀਤਾ, ਧੀਰਜ ਵਿੱਚ ਆ ਗਏ। ਧੀਰ ਮਲ ਕੀ ਗਾਥ ਉਚਾਰੀ, ਪੁੱਛਿਆ ਵੀ ਧੀਰ ਮਲ ਨਹੀਂ ਆਇਆ ਤਾਂ ਉਸ ਵੇਲੇ ਪੁੱਛਣ ਤੇ ਧੀਰ ਮਲ ਦੀ ਵੀ ਸਾਰੀ ਗੱਲ ਦੱਸ ਦਿੱਤੀ। ਜਿਮ ਜਿਮ ਕਹਿਓ ਨਾਵਨ ਕੀ, ਜਿਵੇਂ ਜਿਵੇਂ ਧੀਰ ਮਲ ਨੇ ਕਿਹਾ ਸੀ ਤੇ ਜਿਵੇਂ ਉਹਨੇ ਆਉਣਾ ਨੀ ਕੀਤਾ। ਦਾਸੀ ਕੋ ਸੁਣਾਏ ਸਭ ਦੀ, ਸਾਰੀ ਗੱਲ ਮਾਤਾ ਨਿਹਾਲ ਕੌਰ ਜੀ ਨੇ ਦਾਸੀ ਨੂੰ ਦੱਸ ਦਿੱਤੀ ਵੀ ਧੀਰ ਮਲ ਇੱਦਾਂ ਕਹਿੰਦਾ ਵੀ ਮੈਂ ਨੀ ਜਾਣਾ। ਸੋ ਚੱਲ ਗਈ ਗੁਰੂ ਕੇ ਤੀਰ, ਤੇ ਉਹ ਜਾ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦੱਸਣ ਵਾਸਤੇ ਦਾਸੀ ਪਹੁੰਚੀ ਹੈ। ਧੀਰ ਮਲ ਕੀ ਭਨੀ ਅਧੀਰ, ਤੇ ਧੀਰਜ ਮਲ ਦੀ ਵਾਹਿਗੁਰੂ ਧੀਰ ਮਲ ਦੀ ਜਿਹੜੀ ਅਧੀਰਜਤਾ ਸੀ, ਜਿਹੜਾ ਅੰਦਰ ਦਾ ਹੋਸ਼ਾਪਨ ਜਿਹਾ, ਜਿਵੇਂ ਮਾਤਾ ਨਿਹਾਲ ਕੌਰ ਨੇ ਦਾਸੀ ਨੂੰ ਦੱਸਿਆ ਉਹ ਸਾਰੀ ਜਾ ਕੇ ਦਾਸੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੱਲ ਦੱਸੀ ਹੈ। ਸਤਿਗੁਰ ਦੋਸ਼ ਨਹੀਂ ਰਹੇ, ਸੁਣ ਕੇ ਮਹਾਰਾਜ ਨੇ ਕੁਝ ਬੋਲੇ, ਚੁੱਪ ਹੀ ਰਹੇ ਨੇ। ਕੁਟਲ ਮਹਾਂਪ੍ਰਥੀਆ ਸਮ ਲਹੇ, ਕੁਟਲ ਮਹਾਂਪ੍ਰਥੀਆ ਸਮ ਲਹੇ, ਇਸ ਤਰ੍ਹਾਂ ਜਾਣਿਆ ਵੀ ਇਹ ਪ੍ਰਿਥੀ ਚੰਗ ਚੰਦ ਦੇ ਵਾਂਗ ਕੁਟਲਤਾ ਹੀ ਰੱਖੇਗਾ, ਛਲ ਨਹੀਂ ਛੱਡੇਗਾ। ਸੁੱਤ ਕੀ ਜੋ ਕਿਰਿਆ ਸਮੁਦਾਈ, ਇਸ ਤਰ੍ਹਾਂ ਮਹਾਰਾਜ ਨੇ ਆਪਣੇ ਪੁੱਤਰ ਦੀ ਜੋ ਵੀ ਕਿਰਿਆ ਮਰਿਆਦਾ ਸੀ ਪਾਠ ਦੀ, ਸਾਦਰ ਸ਼੍ਰੀ ਹਰ ਸ੍ਰੀ ਹਰ ਰਾਇ ਸਾਹਿਬ ਜੀ ਦੇ ਹੱਥੀ ਉਹ ਸਾਰੀ ਸਤਿਕਾਰ ਦੇ ਨਾਲ ਕਰਵਾਈ ਹੈ। ਦੋਹਰਾ ਅਪਰ ਜਹਾਂ ਕਹਿ ਸੁਧ ਗਈ, ਇਸ ਤੋਂ ਇਲਾਵਾ ਹੋਰ ਵੀ ਜਿੱਥੇ ਕਿੱਥੇ ਸੁਧ ਖਬਰ ਗਈ ਹੈ ਬਾਬਾ ਗੁਰਦਿੱਤਾ ਜੀ ਦੇ ਚੜ੍ਹਾਈ ਕਰ ਜਾਣ ਦੀ। ਸੁਣ ਸੁਣ ਸਭ ਬਿਸਮਾਏ, ਸੁਣ ਸੁਣ ਕੇ ਘਰਾਂ ਦੇ ਸਾਰੇ ਹੈਰਾਨ ਹੋ ਗਏ, ਹੈ ਹੀ ਮੂੰਹ ਜੋ ਨਿਕਲਦਾ ਹੈ, ਬਾਬਾ ਗੁਰਦਿੱਤਾ ਜੀ ਚੜ੍ਹਾਈ ਕਰ ਗਏ ਹੈ, ਬਸ ਇੱਕ ਤਰ੍ਹਾਂ ਦਾ ਚੁੱਪ ਹੀ ਹੋ ਜਾਂਦੇ ਹਨ। ਭਏ ਤਿਆਰ ਆਗਮਨ ਹਿੱਤ ਸੰਬੰਧੀ ਸਮੁਦਾਇ, ਸਾਰੇ ਕੀਰਤਪੁਰ ਸਾਹਿਬ ਨੂੰ ਸੰਬੰਧੀ ਰਿਸ਼ਤੇਦਾਰ ਵੱਡੇ ਗੁਰਾਂ ਦੀ ਅੰਸ਼ ਬੰਸ਼ ਤਿਆਰ ਹੋਏ ਵੀ ਸਾਨੂੰ ਕੀਰਤਪੁਰ ਸਾਹਿਬ ਜਾਣਾ ਚਾਹੀਦਾ ਏ। ਵਸੇ ਗ੍ਰਾਮ ਰਮਦਾਸ ਕੇ, ਇੱਥੇ ਰਮਦਾਸ ਨਗਰ ਦੇ ਵਿੱਚ ਜੋ ਵਸ ਰਹੇ ਹਨ। ਬ੍ਰਿਜ ਕੋ ਪੁੱਤਰ ਸੁਭਾਗ, ਬਾਬਾ ਬੁੱਢਾ ਸਾਹਿਬ ਜੀ ਦੇ ਪੁੱਤਰ ਬੜੇ ਸੁਭਾਗ ਚੰਗੇ ਭਾਗਾਂ ਵਾਲੇ ਭਾਈ ਭਾਨਾ ਜੀ ਉਹ ਵੀ ਤੁਰ ਪਏ। ਸੁਣ ਤਿਆਰੀ ਤੋਰਨ ਕਰੇ, ਇਹਨਾਂ ਨੂੰ ਜਦੋਂ ਹੀ ਖਬਰ ਮਿਲੀ ਉਸੇ ਵੇਲੇ ਤਿਆਰ ਹੋ ਗਏ ਕੀਰਤਪੁਰ ਸਾਹਿਬ ਜਾਣ ਨੂੰ। ਗੁਰਦਿਸ਼ ਆਵਣ ਲਾਗ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਵਾਲੇ ਪਾਸੇ ਨੂੰ ਆਉਣ ਲੱਗੇ, ਚੱਲਣ ਲੱਗੇ ਹਨ। ਚੌਪਾਈ ਚਲਿਓ ਬਟਾਲੇ ਕੇ ਮਗਿਆਇਓ, ਰਮਦਾਸ ਨਗਰ ਤੋਂ ਤੁਰ ਕੇ ਤੇ ਬਟਾਲੇ ਰਸਤੇ ਦੇ ਨਗਰ ਨੂੰ ਉਹ ਜਿਹੜਾ ਸੇਵਕ ਆਇਆ ਸੀ ਉਹਨੂੰ ਨਾਲ ਲੈ ਕੇ ਸ੍ਰੀ ਭਾਨਾ ਜੀ ਆ ਗਏ। ਰਾਮ ਸੰਗ ਮਿਲਿਓ ਸਭ ਗਾਇਓ, ਤੇ ਆ ਕਰਕੇ ਬਾਬਾ ਗੁਰਦਿੱਤਾ ਜੀ ਦੇ ਸਹੁਰਾ ਰਾਮਾ ਜੀ ਨੂੰ ਸਾਰੀ ਗੱਲ ਦੱਸੀ ਵੀ ਏਦਾਂ ਖੇਡ ਵਰਤ ਗਈ ਹੈ। ਹੱਥ ਸ਼ੋਕ ਸੋਪੀ ਹੋਏ ਤਿਆਰ, ਜਦੋਂ ਉਹਨਾਂ ਸੁਣਿਆ ਵੀ ਸਾਡਾ ਜਮਾਤਾ ਜਵਾਈ ਸ੍ਰੀ ਗੁਰਦਿੱਤਾ ਜੀ ਚੜ੍ਹਾਈ ਕਰ ਗਏ ਨੇ, ਬੜਾ ਸ਼ੋਕ ਕੀਤਾ ਤੇ
ਦੇ ਨਾਲ ਹੀ ਭਾਈ ਭਾਨਾ ਜੀ ਦੇ ਤਿਆਰ ਹੋ ਗਏ। ਤੇ ਸਵੇਰੇ ਅੰਮ੍ਰਿਤ ਵੇਲਾ ਹੋਇਆ ਜਾਣ ਕਰਕੇ ਸਭ ਨੇ ਕੀਰਤਪੁਰ ਸਾਹਿਬ ਵੱਲ ਨੂੰ ਚਾਲਾ ਪਾਇਆ ਏ। ਕੀਰਤਪੁਰ ਪਹੁੰਚੇ ਆਈ ਮੰਜ਼ਲਾਂ ਨੂੰ ਤੈਅ ਕਰਦੇ ਆ ਸ੍ਰੀ ਕੀਰਤਪੁਰ ਸਾਹਿਬ ਵਾਲ ਪਹੁੰਚੇ। ਗੁਰੂ ਸਾਹਿਬ ਜੀ ਨੂੰ ਮਿਲੇ ਨੇ ਆ ਕੇ ਵਾਰੀ ਵਾਰੀ ਭਾਈ ਭਾਨਾ ਜੀ ਨੇ ਰਾਮਾ ਜੀ ਨੇ ਮੱਥਾ ਟੇਕਿਆ ਸਿਰ ਚੁਕਾ ਕੇ ਰਾਮੇ ਸਹਿਤ ਬੈਠ ਤਬ ਗਾਏ। ਉਸ ਵੇਲੇ ਭਾਈ ਭਾਨਾ ਜੀ ਭਾਈ ਰਾਮੇ ਜੀ ਦੇ ਸਮੇਤ ਸਤਿਗੁਰਾਂ ਦੇ ਚਰਨਾਂ ਚ ਬੈਠ ਗਏ ਸੰਗਤ ਵਿੱਚ। ਅਤੇ ਮਹਾਰਾਜ ਸਾਹਿਬ ਜੀ ਦੇ ਨਾਲ ਬਾਬਾ ਗੁਰਦਿੱਤਾ ਜੀ ਦੀਆਂ ਬਾਤਾਂ ਚੱਲ ਪਈਆਂ। ਸ੍ਰੀ ਗੁਰਦਿੱਤਾ ਜੀ ਦੇ ਚੇਤੇ ਕਰਨ ਲੱਗ ਪਏ, ਗੁਣ ਗਾਉਂਦੇ ਨੇ ਹਰੀ ਚੰਦ ਭਾਗਣ ਦੁਆਰਾ। ਇੱਧਰ ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਨਾ ਜੀ ਮਾਤਾ ਨਾਨਕੀ ਜੀ ਦੇ ਪਿਤਾ ਹਰੀ ਚੰਦ ਜੀ ਅਤੇ ਫਿਰ ਮਾਤਾ ਮਰਵਾਹੀ ਦੀ ਮਾਤਾ ਭਾਗਣ ਅਤੇ ਫਿਰ ਉਹਨਾਂ ਦੇ ਪਿਤਾ ਦੁਆਰਾ ਜੀ, ਇਹ ਸਭ ਕੇ ਪਰਲੋਕ ਮਜਾਰਾ। ਇਹ ਸ੍ਰੀ ਗੁਰਦਿੱਤਾ ਜੀ ਦੇ ਅਕਾਲ ਚਲਾਣੇ ਤੋਂ ਪਹਿਲਾਂ ਹੀ ਪਰਲੋਕ ਚਲੇ ਗਏ, ਸੱਚਖੰਡ ਗਮਨ ਕਰ ਗਏ ਸਨ। ਸਾਹਿਬ ਜਾਂਦੇ ਭੱਲੇ ਤਹਿਣਾ ਤੇ ਉਧਰ ਭੱਲਿਆਂ ਦੀ ਕੁੱਲ ਦੇ ਗੁਰੂ ਅਮਰਦਾਸ ਸਾਹਿਬ ਜੀ ਦੀ ਵੰਸ਼ ਦੇ ਸਾਹਿਬ ਜਾਦੇ ਸੁੰਦਰ ਜੀ ਪਰਮਾਨੰਦ ਜੀ ਅਤੇ ਤੇਹਣ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਵੰਸ਼ ਦੇ ਸਾਹਿਬਜ਼ਾਦੇ ਦਾਤੂ ਜੀ ਦੇ ਪੁੱਤਰ ਬਖਸ਼ੀ ਰਾਮ ਆਦਿਕ। ਇਹਨਾਂ ਨੇ ਜਦੋਂ ਸੁਣਿਆ ਤੇ ਆਪਣੀਆਂ ਘਰ ਵਾਲੀਆਂ ਦੇ ਸਮੇਤ ਬੜਾ ਸ਼ੋਕ ਕੀਤਾ, ਬਹੁਤਾ ਹੀ ਦੁੱਖ ਮਨਾਇਆ ਹੈ ਗੁਰਦਿੱਤਾ ਜੀ ਦਾ ਸੁਣ ਕੇ। ਇਸ ਤਰ੍ਹਾਂ ਗੋਂਦਵਾਲ ਸਾਹਿਬ ਤੋਂ ਤੇ ਖਡੂਰ ਸਾਹਿਬ ਤੋਂ ਵੱਡੇ ਸਤਿਗੁਰਾਂ ਦੀ ਵੰਸ਼ ਦੇ ਸਾਹਿਬਜ਼ਾਦੇ ਮਿਲ ਕੇ ਕੀਰਤਪੁਰ ਵੱਲ ਨੂੰ ਚੱਲ ਪਏ ਇਕੱਠੇ। ਸਹਿਜੇ ਸਹਿਜੇ ਮਾਰਗ ਤੈਅ ਕਰਦੇ ਜਾ ਰਹੇ ਹਨ। ਪੂਰਬ ਪਹੁੰਚੇ ਪੁਰ ਕਰਤਾਰ। ਹਾਂ, ਪਹਿਲਾਂ ਰਸਤੇ ਦੇ ਵਿੱਚ ਕਰਤਾਰਪੁਰ ਨਗਰ ਆਇਆ ਤੇ ਇੱਥੇ ਪਹੁੰਚ ਗਏ। ਤੇ ਰਾਤ ਦਾ ਸਮਾਂ ਜਿਹਾ ਜਾਣ ਕੇ ਕਹਿੰਦੇ ਵੀ ਰਾਤ ਇੱਥੇ ਕਰਤਾਰਪੁਰ ਹੀ ਲੰਘਾਉਂਦੇ ਹਾਂ, ਸਵੇਰੇ ਵੱਡੇ ਤੜਕੇ ਫਿਰ ਕੀਰਤਪੁਰ ਸਾਹਿਬ ਨੂੰ ਚੱਲ ਪਵਾਂਗੇ। ਧੀਰ ਮਲ ਸੋ ਮੇਲਾ ਭਏ। ਜਦੋਂ ਇੱਥੇ ਉਤਰੇ ਨੇ ਸਾਹਿਬਜ਼ਾਦੇ ਦੇ ਧੀਰ ਮਲ ਦੇ ਨਾਲ ਮਿਲਾਪ ਹੋਇਆ। ਆਪਣਾ ਪ੍ਰਸੰਗ ਸਗਲ ਕਹਿ ਦਿਓ ਤੇ ਆਪਣੀ ਸਾਰੀ ਗੱਲ ਦੱਸੀ ਹੈ ਵੀ ਅਸੀਂ ਕੀਰਤਪੁਰ ਸਾਹਿਬ ਜਾ ਰਹੇ ਹਾਂ ਤੇ ਧੀਰ ਮਲ ਨੂੰ ਪੁੱਛਿਆ ਤੂੰ ਨਹੀਂ ਗਿਆ ਤਾਂ ਉਹਨੇ ਵੀ ਸਾਰੀ ਗੱਲ ਦੱਸ ਦਿੱਤੀ ਹੈ। ਕਹਿੰਦਾ ਵੀ ਮੈਂ ਨੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਗਿਆ, ਸ਼ਾਹੋ ਸੰਗ ਮਿਲ ਰਹੋ ਪਰ ਮਾਹੀ। ਮੈਂ ਤਾਂ ਇਹ ਕਰਤਾਰਪੁਰ ਦੇ ਵਿੱਚ ਰਹਿਣਾ ਹੈ, ਸ਼ਾਹਜਹਾਨ ਨਾਲ ਆਪਣਾ ਮੇਲ ਮਿਲਾਪ ਜਿਹਾ ਰੱਖਣਾ ਹੈ। ਮਿਲੇ ਸੁਣੇ ਵਿਗ੍ਰਹਿ ਤਤਕਾਲ। ਕਿਉਂਕਿ ਜੇ ਕਿਸੇ ਨੂੰ ਪਤਾ ਲੱਗ ਗਿਆ ਕੋਈ ਚੁਗਲੀ ਕਰ ਦੂਗਾ ਵੀ ਇਹ ਜਾ ਕੇ ਧੀਰ ਮਲ ਆਪਣੇ ਦਾਦਾ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਮਿਲਿਆ ਹੈ। ਸਾਰਾ ਨਗਰ ਘਰ ਧਨ ਸਾਰਾ ਕੁਝ ਖੋਲੂਗਾ, ਇੱਥੇ ਚੌਂਕੀ ਬਿਠਾ ਦੂ, ਮੈਂ ਨਹੀਂ ਜਾਣਾ। ਜਾਣ ਜਾਣ ਤੇ ਹੋਈ ਉਤਪਾਤ। ਨਾਲੇ ਧੀਰ ਮਲ ਕਹਿੰਦਾ ਜਿੱਥੇ ਜਾਣ ਦੇ ਨਾਲ ਝਗੜਾ ਪੈਦਾ ਹੋਵੇ ਨੁਕਸਾਨ ਹੋਵੇ। ਕਿਉਂ ਕਿਉਂ ਕਰ ਸਕੇ ਸੋ ਮਤ ਸੋ ਬਾਤ। ਸਿਆਣੇ ਬੰਦੇ ਉਹ ਗੱਲ ਨਹੀਂ ਕਰਦੇ ਹੁੰਦੇ, ਆਪਣੇ ਆਪ ਨੂੰ ਆਪੇ ਸਿਆਣਾ ਕਹਿ ਰਿਹਾ। ਕਹਿੰਦਾ ਵੀ ਜਿੱਥੇ ਜਾਣ ਦੇ ਨਾਲ ਨੁਕਸਾਨ ਹੁੰਦਾ ਸਿਆਣੇ ਨੀ ਉੱਥੇ ਜਾਂਦੇ ਹੁੰਦੇ। ਤੇ ਇਹ ਬੇਈਮਾਨ ਮਹਾਰਾਜ ਦੇ ਵੱਡੇ ਵੰਸ਼ ਦੇ ਸਾਹਿਬਜ਼ਾਦਿਆਂ ਨੂੰ ਕਹਿੰਦਾ ਵੀ ਤੁਹਾਨੂੰ ਵੀ ਕੀਰਤਪੁਰ ਸਾਹਿਬ ਜਾਣਾ ਉਚਿਤ ਨਹੀਂ ਹੈ। ਜੇ ਸ਼ਾਹਜਹਾਨ ਨੂੰ ਪਤਾ ਲੱਗਿਆ ਨਾ ਤੁਹਾਡੇ ਬਾਰੇ ਤੇ ਬੜਾ ਗੁੱਸਾ ਕਰੂ ਤੁਹਾਡੇ ਤੇ ਵੀ। ਮੁਸ਼ਕਲ ਬਣੇ ਰਹਿਣ ਘਰ ਮਾਹੀ। ਆ ਤੁਹਾਨੂੰ ਗੋਂਦਵਾਲ ਸਾਹਿਬ ਦੇ ਖਡੂਰ ਸਾਹਿਬ ਵਿੱਚ ਵਸਣਾ ਔਖਾ ਹੋ ਜਾਊਗਾ। ਕਿਉਂਕਿ ਸਾਰੇ ਦੇਸ਼ ਦੀ ਮੁਲਕ ਦੀ ਮਾਲਕੀ ਤੁਰਕਾਂ ਦੇ ਕੋਲ ਹੈ, ਸ਼ਾਹਜਹਾਨ ਪਾਤਸ਼ਾਹ ਹੈ ਇਸ ਵੇਲੇ ਤੇ ਸਰਕਾਰ ਨਾ ਨੀ ਕਦੀ ਵਿਗਾੜਨੀ ਚਾਹੀਦੀ। ਸੁੰਦਰ ਪਰਮਾਨੰਦ ਤਬ ਕਹੇ। ਉਸ ਵੇਲੇ ਬਾਬਾ ਸੁੰਦਰ ਜੀ ਜਿਨ੍ਹਾਂ ਦੇ ਨਾਮ ਤੇ ਸਤ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਤੇ ਪਰਮਾਨੰਦ ਜੀ ਹਮ ਤੋ ਸੁਣਿਓ ਸ਼ਾਹੋ ਹਟ ਰਹੇ ਹੋ, ਉਹ ਕਹਿਣ ਲੱਗੇ ਵੀ ਸਾਨੂੰ ਤਾਂ ਪਤਾ ਲੱਗਾ ਵੀ ਸ਼ਾਹਜਹਾਨ ਦੇ ਹੁਣ ਗੁਰੂ ਘਰ ਨਾਲੋਂ ਵੈਰ ਕਰਨੋਂ ਹੀ ਹਟ ਗਿਆ ਹੈ।
ਉਹਨੇ ਜਾਣ ਲਿਆ ਵੀ ਇਹ ਗੁਰੂ ਨਾਨਕ ਦੇਵ ਮਹਾਰਾਜ ਦੀ ਗੁਰਤਾ ਗੱਦੀ ਹੈ, ਮੈਂ ਕੱਲ ਹੀ ਇਹਨਾਂ ਪੰਗੇ ਲੈਣੇ ਨੇ। ਬਾਰ ਬਾਰ ਤਬ ਬੰਧਨ ਠਾਨੀ, ਤੇ ਆਪਣਾ ਦੁੱਖ ਜਿਹਾ ਗਲਤੀ ਜੀ ਮੰਨ ਕੇ ਵਾਰ ਵਾਰ ਉਹਨੇ ਇੱਧਰ ਨੂੰ ਮੁੱਖ ਕਰਕੇ ਨਮਸਕਾਰਾਂ ਕੀਤੀਆਂ ਨੇ। ਕਹਿਓ ਬਿਦਤ ਅਬ ਤੇ ਕੁਰ ਸੰਗ, ਤੇ ਹੁਣ ਤਾਂ ਉਹ ਗੁਰੂ ਮਹਾਰਾਜ ਦੇ ਨਾਲ ਇਹ ਗੱਲ ਪ੍ਰਗਟੀ ਹੈ ਵੀ ਵੈਰ ਵਿਰੋਧ ਸਾਰਾ ਹੀ ਸ਼ਾਹ ਜਹਾਨ ਨੇ ਛੱਡ ਦਿੱਤਾ ਏ। ਬਿਗੜੋ ਕਭੀ ਨਾ ਕਰ ਹੋ ਜੰਗ, ਤੇ ਉਹਨੇ ਇਹ ਗੱਲ ਵੀ ਕਹੀ ਹੈ ਵੀ ਹੁਣ ਮੈਂ ਕਦੀ ਨੀ ਵਿਗੜਾਂਗਾ, ਕਦੀ ਵੀ ਗੁਰੂ ਹਰਗੋਬਿੰਦ ਸਾਹਿਬ ਨਾਲ ਜੰਗ ਯੁੱਧ ਨਹੀਂ ਕਰਾਂਗਾ। ਸੁਣਤ ਧੀਰ ਮਲ ਤਬਹਿ ਬਤਾਇਓ, ਸੁਣ ਕੇ ਸੁੰਦਰ ਸ਼ਾਹ ਦੇ ਸੁੰਦਰ ਜੀ ਤੇ ਪਰਮਾਨੰਦ ਜੀ ਦੇ ਕੋਲੋਂ ਧੀਰ ਮਲ ਕਹਿਣ ਲੱਗਾ। ਮੈਂ ਲਿਖ ਕਰ ਤਹਿ ਪੱਤਰ ਪਠਾਇਓ, ਉਹ ਕਹਿੰਦਾ ਉਹ ਤਾਂ ਕਹਿੰਦਾ ਹੈ ਉਹ ਮੈਂ ਜੋ ਚਿੱਠੀ ਲਿਖ ਕੇ ਪਰਮਾਨੰਦ ਜੀ ਸੁੰਦਰ ਜੀ ਭੇਜੀ ਸੀ ਸ਼ਾਹ ਜਹਾਨ ਨੂੰ। ਸੰਦ ਕਰਨ ਕੋ ਆਸ਼ਾ ਜਿਸ ਮੈਂ, ਹਾਂ ਜਿਸ ਦੇ ਵਿੱਚ ਸਮਝੌਤਾ ਜਿਹਾ ਕਰਨ ਦੇ ਨਾਲ ਚੰਗਾ ਮੈਂ ਸੋਹਣਾ ਗੱਲਾਂ ਬਾਤਾਂ ਲਿਖ ਕੇ ਭੇਜੀਆਂ ਧੀਰ ਮਲ ਨੂੰ। ਜਿੱਦਾਂ ਟੱਟੀ ਨੂੰ ਹੁੰਦਾ ਨਾ ਵੀ ਲੱਤਾਂ ਤਾਂ ਕਰਕੇ ਪਈ ਹੈ, ਕਿਸੇ ਨੇ ਪੁੱਛਿਆ ਕਹਿੰਦੀ ਵੀ ਜੇ ਮੈਂ ਲੱਤਾਂ ਠਾਹ ਕਰ ਲਈਆਂ ਤੇ ਆਕਾਸ਼ ਡਿੱਗ ਪੂ, ਮੈਂ ਲੱਤਾਂ ਦੇ ਚੁੱਕਿਆ। ਇਵੇਂ ਨੂੰ ਭੁਲੇਖਾ ਕਹਿੰਦਾ ਮੇਰੇ ਕਰਕੇ ਮੈਂ ਹੀ ਤਾਂ ਚਿੱਠੀ ਲਿਖ ਕੇ ਭੇਜੀ ਸੀ, ਤਾਂ ਹੀ ਤਾਂ ਸਮਝੌਤਾ ਜਿਹਾ ਹੋਇਆ ਹੈ। ਸੁਣ ਹਜ਼ਰਤ ਹਰਖਿਓ, ਉਹਦੇ ਮੇਰੀ ਜਿੰਦ ਚਿੱਠੀ ਜੀ ਪੜ੍ਹ ਕੇ ਸੁਣ ਕੇ ਤੇ ਬਾਦਸ਼ਾਹ ਖੁਸ਼ ਹੋਇਆ, ਤੇ ਜਿਹੜਾ ਅੰਦਰ ਗੁੱਸਾ ਜਿਹਾ ਸੀ ਉਹਨੇ ਛੱਡ ਦਿੱਤਾ। ਫਿਰ ਲੋਕ ਜੇ ਹੈ ਨਰੇਸ਼, ਤੇ ਪਰ ਫਿਰ ਵੀ ਕਹਿੰਦਾ ਭਾਵੇਂ ਬਾਦਸ਼ਾਹ ਕਹਿੰਦਾ ਵੀ ਮੈਂ ਹੁਣ ਨਹੀਂ ਗੁਰੂ ਘਰ ਨਾ ਵਿਗਾੜਾਂਗਾ, ਪਰ ਇਹ ਜਿਹੜੇ ਰਾਜੇ ਹੁੰਦੇ ਆ ਸਰਕਾਰਾਂ ਹੁੰਦੀਆਂ, ਇਹਨਾਂ ਦਾ ਕੋਈ ਦੀਨ ਮਜ਼ਬ ਨਹੀਂ ਹੁੰਦਾ, ਨਾ ਸਰਕਾਰੀ ਬੰਦਿਆਂ ਦਾ, ਨਾ ਸਰਕਾਰਾਂ ਦਾ। ਹਮੇਸ਼ਾ ਇਹਨਾਂ ਦੇ ਕੋਲੋਂ ਡਰ ਕੇ ਹੀ ਰਹਿਣਾ ਚਾਹੀਦਾ, ਕੀ ਪਤਾ ਵੀ ਕਿਹੜਾ ਹੁਕਮ ਸੁਣਾ ਦੇਣ, ਕਿਤੋਂ ਕੀ ਰਸ ਕਹੂੰ ਨਿਕਾਰ, ਤੇ ਕਿਹਨੂੰ ਕਹਿੰਦੇ ਵੀ ਉਹ ਫੜ ਲੈਣ ਆਪਣੀ ਫੌਜ ਭੇਜ ਕਰਕੇ, ਕਿਹਦੇ ਦੇ ਗੁੱਸਾ ਹੋ ਜਾਣ, ਤੇ ਕਿਹਨੂੰ ਕਿਸ ਦੇ ਘਰੋਂ ਨਗਰ ਵਿੱਚੋਂ ਕੱਢ ਦੇਣ। ਜਾਂਦੇ ਰਹਿਣ ਬਣੇ ਅਨੁਸਾਰ, ਜਿਸ ਕਰਕੇ ਧੀਰ ਮਲ ਕਹਿੰਦਾ ਵੀ ਸਰਕਾਰ ਦੇ ਅਧੀਨ ਹੀ ਰਹਿਣਾ ਚਾਹੀਦਾ, ਸਰਕਾਰ ਦੀ ਆਗਿਆ ਚ ਚੱਲਣਾ ਚਾਹੀਦਾ ਹੈ। ਸੁੰਦਰ ਕਹਿਓ ਨਾ ਹਮ ਤੇ ਬਣੇ, ਬਾਬਾ ਸੁੰਦਰ ਜੀ ਕਹਿਣ ਲੱਗੇ ਉਹ ਧੀਰ ਮਲ ਇਹੋ ਜਿਹੀਆਂ ਗੱਲਾਂ ਸਾਡੇ ਕੋਲ ਨਹੀਂ ਹੋ ਸਕਦੀਆਂ, ਹੀ ਨਹੀਂ ਸਰਕਾਰਾਂ ਕੋਲ ਡਰਦੇ। ਨਾਲੇ ਇੰਨਾ ਵੱਡਾ ਦੁੱਖ ਹੋ ਗਿਆ ਹੈ, 25 ਵਰਿਆਂ ਦਾ ਮਹਾਰਾਜ ਦਾ ਸਾਹਿਬਜ਼ਾਦਾ, ਤੇਰਾ ਵੀ ਬਾਪ ਹੀ ਲੱਗਦਾ ਹੈ ਚੜ੍ਹਾਈ ਕਰ ਗਿਆ, ਅਸੀਂ ਕਿਵੇਂ ਰਹਿ ਸਕਦੇ ਹਾਂ। ਵਧੇ ਬਖੇਰੇ ਮਿਲਤੇ ਰਹੇ, ਇਹ ਤੋਂ ਪਹਿਲਾਂ ਵੀ ਵੱਡੇ ਵੱਡੇ ਜੰਗ ਯੁੱਧ ਮਹਾਰਾਜ ਨਾ ਹੋਏ, ਸਰਕਾਰਾਂ ਵਿਗੜੀਆਂ ਰਹੀਆਂ ਗੁਰੂ ਘਰ ਦੇ ਨਾਲ, ਅਸੀਂ ਫਿਰ ਵੀ ਮਿਲਣੋਂ ਨਹੀਂ ਹਟੇ। ਹਮੇ ਕਬੇ ਨਾ ਕਿਸ਼ਕਿਨ ਕਾਹੇ, ਤੇ ਨਾਲੇ ਕਿਸੇ ਨੇ ਆ ਕੇ ਸਾਨੂੰ ਤਾਂ ਕੁਝ ਕਿਹਾ ਨਹੀਂ, ਸਾਨੂੰ ਤਾਂ ਡਰਾਇਆ ਨਹੀਂ, ਤੂੰ ਐਵੇਂ ਜ਼ਿਆਦਾ ਹੀ ਕੰਬੀ ਜਾ ਰਿਹਾ ਹੈ। ਆਪ ਗੁਰੂ ਲਰ ਕਰ ਬਹੁ ਮੇਰੇ, ਨਾਲੇ ਗੁਰੂ ਹਰਗੋਬਿੰਦ ਸਾਹਿਬ ਆਪ ਕਈ ਵਾਰਾਂ ਸਰਕਾਰ ਨਾਲ ਸ਼ਾਹਜਹਾਨ ਦੀ ਫੌਜ ਨਾਲ ਲੜ ਕੇ ਯੁੱਧ ਕਰਕੇ, ਬਚੇ ਵਿਚਰਤੇ ਲਵ ਬਸੇ ਵਿਚਰਤੇ ਲਵ, ਲਾਹੌਰ ਦੇ ਨੇੜੇ ਵੱਸਦੇ ਰਹੇ, ਅੰਮ੍ਰਿਤਸਰ ਵੀ ਤਾਂ ਲਾਹੌਰ ਦੇ ਨੇੜੇ, ਇੱਥੇ ਵੀ ਵੱਸਦੇ ਰਹੇ, ਕਈ ਵਾਰਾਂ ਸ਼ਿਕਾਰ ਖੇਡਦੇ ਆ ਲਾਹੌਰ ਦੇ ਨੇੜੇ ਨੇੜੇ ਪਹੁੰਚ ਜਾਂਦੇ ਰਹੇ ਆ, ਜਿਵੇਂ ਬੀਬੀ ਕੌਲਾ ਨੂੰ ਵੀ ਲੈ ਕੇ ਆਏ, ਮਹਾਰਾਜ ਤਾਂ ਡਰੇ ਨੀ ਕਦੀ ਜੰਗ ਕਰਕੇ, ਉਹ ਵੀ ਉੱਥੋਂ ਤਾਈਂ ਪਹੁੰਚ ਗਏ। ਕਲਪੈ ਤਰਾਸ ਜਿਤਕ ਤੂੰ ਅਬੈ, ਹਾਂ ਕਹਿੰਦੇ ਵੀ ਇਹ ਤੇਰੀ ਕਲਪਣਾ ਹੀ ਆ, ਜਿਹੜਾ ਤੂੰ ਡਰੀ ਜਾਂਦਾ ਨਾ ਐਵੇਂ ਕੰਬੀ ਜਾਂਦਾ ਹੈ, ਇਹ ਸਭ ਕਲਪਣਾ ਕਰਕੇ ਹੀ ਆ ਧੀਰ ਮਲ। ਸੁਣਿਓ ਨਾ ਦੇਖਿਓ ਪੂਰਬ ਕਬੈ, ਹਾਂ ਤੇਰੇ ਅਰਗਾ ਡਰਪੋ ਕਹਿੰਦੇ ਨਾ ਪਹਿਲਾਂ ਕਦੀ ਵੇਖਿਆ ਸੀ ਅਸੀਂ ਬਾਬਾ ਸੁੰਦਰ ਜੀ, ਕਹਿੰਦੇ ਮਹਾਰਾਜ ਗੁਰੂ ਅਮਰਦਾਸ ਜੀ ਦੇ ਪੋਤਰੇ, ਕਹਿੰਦੇ ਵੀ ਨਾ ਕਦੀ ਵੇਖਿਆ ਨਾ ਸੁਣਿਆ ਸੀ ਅਸੀਂ। ਅਸੀਂ ਤਾਂ ਜਦੋਂ ਅੰਮ੍ਰਿਤ ਵੇਲਾ ਹੋਵੇਗਾ ਜ਼ਰੂਰ ਬਰ ਜ਼ਰੂਰ ਜਾਵਾਂਗੇ, ਤੋਰਨ ਜਾਏ ਹਜ਼ੂਰ, ਛੇਤੀ ਜਾ ਕੇ ਹਜ਼ੂਰ ਪਹੁੰਚਾਂਗੇ ਮਹਾਰਾਜ ਜੀ ਦੇ। ਸੁੰਦਰ ਤੇ ਤੂਸ਼ਣ ਹੋਇਓ, ਇਸ ਤਰ੍ਹਾਂ ਜਦੋਂ ਸੁੰਦਰ ਜੀ ਨੇ ਕਿਹਾ ਤਾਂ ਸੁਣ ਕੇ ਧੀਰ ਮਲ ਚੁੱਪ ਵੱਟ ਗਿਆ। ਗਾਡੋ ਭਾਵ ਗੁਰੂ ਮਹਿਜੋਇਓ, ਇਹਨੇ ਵੇਖਿਆ ਵੀ ਇਹਦਾ ਦੇ ਪ੍ਰੇਮ ਪਿਆਰ ਗੁਰੂ ਸਾਹਿਬ ਵਿੱਚ ਬਹੁਤਾ ਜ਼ਿਆਦਾ ਪੱਕਾ ਹੈ। ਸਰਬ ਭਾਂਤ ਸੇਵਾ ਕਰਵਾਈ, ਫਿਰ ਇਹਨੇ ਹਰ ਤਰ੍ਹਾਂ ਦੀ ਸੇਵਾ ਕੀਤੀ, ਜਲ ਪਾਣੀ ਛਕਾਉਣਾ ਹੀ ਸੀ, ਹੁਣ ਘਰ ਆਏ ਸਨ। ਤੇ ਕਹਿੰਦੇ ਰਾਤ ਦੇ ਸਮੇਂ ਇੱਕ ਹੋਰ ਇਹਨੇ ਧੀਰ ਮਲ ਨੇ ਚਤੁਰਾਈ ਕੀਤੀ, ਦਾਤੂ ਸੁਤ ਕੋ ਨਿਆਰੋ ਕਰ ਕੇ, ਬਾਬਾ ਦਾਤੂ ਜੀ ਦੇ ਪੁੱਤਰ ਬਖਸ਼ੀ ਰਾਮ ਨੂੰ ਸਾਰਿਆਂ ਤੋਂ ਵੱਖਰਾ ਜਿਹਾ ਕਰਕੇ, ਸਮਝਾਇਆ ਬਹੁ ਰੀਤ ਉਚਰ ਕੇ, ਕਈ ਤਰ੍ਹਾਂ ਕਰਕੇ ਆਪਣੇ ਨਾਲ ਰਲਾਉਣ ਲਈ ਸਮਝਾਇਆ ਹੈ। ਤੇ ਕਹਿੰਦੇ ਵੀ ਇੱਧਰ ਉੱਧਰ ਦੀਆਂ ਟੇਢੀਆਂ ਮੇਢੀਆਂ ਜੀਆਂ ਗੱਲਾਂ ਕਰਕੇ ਕਵੀ ਜੀ ਕਹਿੰਦੇ ਬਾਬੇ
दातू जी दे पुत्र गुरु अंगद देव महाराज दे पुत्रे बख्शी राम नू अपने अनुसारी कर लिया। सुंदर परमानंद ते पार ते बाबा सुंदर दे परमानंद नू पार दिता। ये कवि जी ने इत्थे लिखिया ना, कोई लिखता ही होवेगी, पर गुरु अंगद देव महाराज दी वंश दे साहिबजादे ते गुरु अमरदास साहिब जी दी वंश दे साहिबजादे ये गुरु घर दे नालों कदी टुटे नहीं है, जरूरी गए होंगे। अपने सदन टिकाए अपने घर दे विच इनू रख लिया। कीर्तपुर को तब आए, हाँ कीर्तपुर साहिब ने कवि जी कहिंदे भी आया बाबा दातू दा पुत्र, पर इदा हो नहीं सकदा। श्री गुरु अमरदास अंश चल आए, श्री गुरु अमर अंश चल आए, गुरु अमरदास साहिब जी दी अंश वंश दे साहिबजादे कीर्तपुर साहिब नू चल आए। मिले परस पर शीश निवाए, आए दे परस पर शीश झुकाया, गुरु हरगोबिंद साहिब गुरता गद्दी दे विराजमान ने, इस करके बाबा सुंदर ते परमानंद जी ने मत्था टेकिया ते वड्डे सतगुरु गुरु अमरदास जी दे पोतरे ने सत्कार करन वास्ते, इस करके गुरु हरगोबिंद साहिब ने भी अगों सिर झुकाया है। राय जोध सत प्रात समेत ते इस प्रकार दे नाल गुरु साहिब जी दे सपुत्र राय जोध सत प्रात समेत, राय जोध मालवे देश विचों ए भी अपने पुत्र ते अपने भरा दे नाल संग पार जा चल बेहेत, अपनी घरवाली दे समेत ही चलन वास्ते तैयार होया है। होए तैयार तत छिंचड़ आयो, बड़ी छेती तैयार होए जदों खबर मिली है झाटी कीर्तपुर साहिब वाल नू आ गए। रूपा निकट बुलाए भंगायो, ते भाई रूपा जी नू भी सुनेहा भेज दिता भी असीं कीर्तपुर साहिब चले आ, उन्हां नू भी बुला लिया भी तुसीं भी साडे नाल ही चल पवो। पापर लोक सद्दू सिख केरा, ते भाई सद्दू जां भाई जो साधु इहदा पिता सी भाई रूपा जी दा, ओह अकाल चलाना कर गए सन ते हुण कल्ले भाई रूपा जी रह गए ने। जीतियो जन्म ना भव जल फेरा, हां जिस भाई साधु ने अपना जन्म गुरु महाराज दी सेवा करके जित लिया, फिर जम्मण मरण दा जिहनूं फेरा नहीं पिया। कर्म कर पंथ उलंघन कीनो, क्रम क्रम पंथ उलंघन कीनो, इवें कर्म कर्म करके वार वार नंबर वार सारा ही रस्ता तय कीता है। डेरा बहरान कर दीनो, ते श्री कीर्तपुर साहिब दे बाहर आके डेरा कीता, क्योंकि इन्हां दे नाल फौज भी है घोड़ सवार भी हन। सुभट सैंगरे संग सुहाए, हां सैंगड़ियां दी गिणती विच शस्त्र धारी सनद बद सूर में राय जोध दे नाल सोहणे फब रहे ने। बृंद सभा सद कर इक थाए, ते कहिंदे भी सारी जिहड़ी सभा सी उहनूं एकत्र करके जिहड़े बृंद सभा सद जिहड़े होर मंत्री सन सारे नाल लै के जहां बैठे जगदीश गोसाई, जिथे जगत दे मालक गुरु हरगोबिंद साहिब जी विराजमान हो रहे सन अगे दीवान ला के। जिथे सब आके निप नर समुदाई राजे दे समेत सब लोग शोक दे सहत पहुंचे जाए गुरु के तीर, गुरु हरगोबिंद साहिब जी दे नेड़े जा पहुंचे ने। लगे दीवान अगर नर अगे दीवान लगे आए सिख संगतां दी बहुत ही भीड़ है, जदों दा पता लगा संगत दा रहिंदी गुरां दे आले दुआले है। फरशद राज भयो अवलोका, जाके वेखिया है भी बहुत सारा वड्डा फर्श विछिया होया दीवान लगा होया है। दोवां दिशावां दे विच बड़ा भारी शोक वध रिहा है, गुरु के महल दे सिख संगत विराग कर रही है। चरण सरोज गुरु के महाराज साहिब दे नेड़े आ के चरण कमलां ते राय जोध भाई रूपा जी ने मत्था टेकिया नमस्कार कीती। बैठारे सन्मान बिलंदे, महाराज साहिब ने बड़े सन्मान दे नाल अपने पास बिठाया है। जोध राय कर जोर बखाना, ते उस वेले जोध राय ने दोवें हाथ जोड़ के कहा श्री गुरदित्ता परम सुजाना, महाराज श्री बाबा गुरदित्ता जी बड़े परम सुजान सियाने सन, की कारण होया उन्हां दे अकाल चलाने दा। ते जिवें राय जोध ने भाई भाना जी ने रूपा जी ने अकाल चलाने दा कारण पुछया है, ते गुरु हरगोबिंद साहिब वैरागमई परमेश्वर दी रजा विच राजी रहण वाला परम पवित्र उपदेश बख्शिश करदे ने। इहतों अगली कथा पाउण वाले
समय के आने वाले दिनों सरवण करांगे। इस प्रकार श्री बाबा गुरदित्ता जी के अकाल चलाने ते सब संबंधी वड्डे सतगुरां दी बंश दे साहिबजादे सिख संगत भारी गिणती श्री कीरतपुर साहब पहुँचियां हन। जिवें सारिआं नूं महाराज वैरागमई उपदेश दे के भाणे विच रजा विच राजी रहण दे वास्ते प्रेरदे हन, इह सखिया इह साखी आपां आउण वाले समें सरवण करांगे। सतगुरु महाराज के परम पवित्र इतिहास के विचार करदे अनेक भुलां गलतियां हो जांदियां। गुरु साहिब संगत सदा ही बख्शणहार है, बख्श लैणा। आओ फतेह दी सांझ पाईए। चरण सरोज गुरु के बंदे बैठा रे सन्मान बिलंदे, जो धराए कर जोर बखाना श्री गुरु दित्ता परम सुजाना। वाहे गुरु जी का खालसा करें कल्याण। वाहे गुरु नाम जहा जहा चढ़े सो
ਦਾ ਕਰ ਸੇਵਨ ਦੇ ਵਾਹਿਗੁਰੂ ਪਾਰੇ ਉਤਾਰ ਨਹਾਰ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੁਤਰੇ ਪਾਰ ਜੋ ਸ਼ਰਧਾ ਕਰ ਸੇਵਨ ਦੇ ਵਾਹਿਗੁਰੂ ਪਾਰੇ ਉਤਾਰ ਨਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।